गुरु नानक अंगद गुरु अमरदास पदबंद रामदास अर्जन गुरु वर श्री हर गोबिंद हरि राय हर कृष्ण गुर तेग बहादुर चंद दसवें गोबिंद सिंह गुरु नमो चरण अरबिंद वह प्रगटियो मर्द अगमड़ा वरयाम अकेला वाह वाह गोबिंद सिंह आपे गुर चेला सतनाम श्री वाहिगुरु साहिब जियो अता बख्श दो पाक परवर दिगार रहीम अस्त रोजी देहो हर दियार अता बख्श दो पाक परवर दिगार वाहेगुरु जी का खालसा वाहेगुरु जी की फतेह गुरु की संगत साहिबे कमाल साहिबे जमाल पुत्रां दे दानी और साडे सारयां दे धर्म दे पिता धन श्री गुरु गोबिंद सिंह जी महाराज जी उन्हां दी मुबारक रसना तो उचारी हुई है बाणी जफरनामा इस दी पावन कथा विचार करन वास्ते गुरमुख प्यारियो आपां एकत्रित होए हां सतसंगत जी दास तो पहलों बहुत ही सत्कारयोग दमदमी टकसाल के विद्यार्थी ग्ञानी सतनाम सिंह जी वो बारह माह की कथा आप जी ने सरवण करवा रहे थे उन्हां तो उपरंत सरपंच साहब ने भी कुछ विचार आप गुरु की संगत नूं दित्ते मैं उन्हां विचारां दी निचोड़ ये कढ़ी कि सिक्खी की जो उसारी है सिक्खी के महल की वो शरदा उपर टिकी हुई है और साध संगत जी आप जी ने पिछले हफ्ते बड़े प्रेम दे नाल इस बाणी दा आरंभ सरवण कीता जफरनामे दी कथा दा मालिक दी ये चिट्ठी है कई बार शरदा तो हीणे पुछदे आ कि चिट्ठी दी बाणी दी कथा करनी चिट्ठी ताई नमस्कार करनी ये जायज़ है कि ये गुरबाणी दे वाकर तुल है याद रखो एक चिट्ठी धन श्री गुरु ग्रंथ साहिब जी महाराज जिया दे विच भी अंकित है जो आरंभ हुंदी आ मेरा मन लोचै गुरदर्शन ताई बिलप करे चात्रिक की न्याई साध संगत जी ओ महाराज साहिब जी दे शब्द हजारे दी बाणी तां भी एक चिट्ठी दे रूप दे विच आई सी ना और दूसरी गल गुरु की संगत एक प्रश्न उठिया सी पिछले हफ्ते दी कथा तों बाद किसी प्रेमी जन ने किया क्यों करके इंटरनेट उपर एक कथा लाइव जाती है तो वह अधिकार रखते मेरे वीर पुछण का भी उन्होंने ये पूछया कि मालिक की उम्र कोई 42 साल या 41 साल 9 महीने इस प्रकार विद्वान लोग मानते हैं आप जी दे आगमन तो लैकर के आप जी दे संदेहे ज्योति जोत समाउण तक साध संगत जी आप जी दे जीवन का घटनाक्रम इतना कुछ सी कि दसो एहो जी बाणी या दसम पातशाह जी दी बाणी इहनू उचारण करन दा वक्त कित्थे मिलिया ये पुछया गया और साध संगत जी कथा आरंभ करन तो पहला मैं इस बाबत बेनती करना चाहुंदा ये साडे धर्म का ग्रंथ है और साडे समय दे विच भाव कलयुग दे समय दे विच लिखिया गया त्रेते युग दे अवतारी पुरश होए हन श्री कृष्ण और श्री कृष्ण दी रचित पुस्तक है भागवत गीता या व्यासा ने लिखी उदे विच भागवत गीता दा हिस्सा आउंदा तुसी अज तक साडे जो हिंदू सनातनी वीर आ कदे उन्हां ने यह शंका कीती कि गीता कृष्ण कृत है या नहीं तुसी विचारो जंग का मैदान भख रहा है एक पासे कौरवां दी सेना एक पासे पांडवां दी सेना आप कृष्ण रथ उपर बैठा है ते उस वेले अर्जुन दे प्रथाएं कृष्ण गीता उचारदा तुसी दमसो के ओ केहो जा समा सी के ओ वेले गीता उचार हो सकती सी जा नहीं
पर जेडे साडे वीर हन हिंदू वीर उन्हां दे व्याख्याकार उन्हां दे पंडतां नूं सुणन दी जदों समां मिलिया ते उन्हां दी राय लई उन्हां दी शरदा यह कहिंदी आ कि उस वेले जिस वेले कृष्ण ने गीता वाणी उचारी उस वेले समा ही ठहर गया और गीता दे अध्यायां दे विच इह श्लोक आउंदा शरदा वानंग लभते ज्ञानंग कि कृष्ण कहिंदा अर्जुन नूं जे दुनिया दे विच किसे नूं ज्ञान मिलिया शरदावान नूं मिलिया कदे नास्तिक नूं प्रश्नाकार बिरती नूं कदे संसेगत बिरती नूं इन्हां ताईं ज्ञान नहीं मिलदा। सो मेरा भाव कहण दा ओह कृष्ण कृत बाणी जो कि पूर्ण अवतार भी नहीं सी अकाल पुरख वाहिगुरु दा विष्णु दा अवतार मन्निया गया ते दूसरे पासे सोलह कलह संपूर्ण फलिया अनित कला होए ठाकुर चढ़िया धन श्री गुरु नानक देव जी महाराज और उन्हां दी दसम जोत धन श्री गुरु गोबिंद सिंह जी महाराज जी वो किस वेले किवें बाणी उचारदे हन लिखदे हन पिता का जन्म के जाने पूत ये साढ़े वास्ते मापण वालियां गल्लां नहीं आ लेकिन विस्थार दे नाल पिछले हफ्ते तुसीं किस प्रकार सच्चे पातशाह दीन दुनिया के मालिक श्री आनंदपुर साहब जी का त्याग करके अपनी इच्छा दे नाल ते ओ गए जांदे जांदे माछीवाड़े तो हो करके दीने पहुँचते दीने देसू तिरखाण के घर तीन महीने ते 13 दिन रेंदे आ उस समय दे विच जफरनामे की बाणी लिखी जाती है और भाई दया सिंह साहब जी पंजा प्यारियां दे मुखी और भाई धर्म सिंह जी आगरे वाले ये दोवें गुरु के सिख महाराज साहब जी की चिट्ठी सीस उपर लै करके ते औरंगाबाद औरंगजेब ताईं देण वास्ते जांदे आ औरंगजेब की कचहरी दे विच सलाम नहीं अर्ज करते बल्कि साध संगत जी ऐसे बाणी का दर्शन करके बाणी नूं सामने रख करके दोवें सिंह बड़ी श्रद्धा दे नाल प्रेम सहित गज करके आखते हैं वाहेगुरू जी का खालसा वाहेगुरू जी की फतेह। सो साध संगत जी महाराज साहिब जी पहलों इस चिट्ठी नूं आरंभ करन तो पहलों इस बाणी की शुरुआत तो पहला महाराज साहिब जी मंगल करते हैं। विद्वाना की राय हुंदी आ मंगल दे दो कारण हुंदे आ एक दुनिया दे विच दस देना कि मेरा इष्ट कौन है। हुण साध संगत जी जे औरंगजेब जिसनों अल्लाह मन रहा और अपने आप नूं धर्मी समझ रहा जे ओही गुरु गोबिंद सिंह दा अकाल पुरख वाहिगुरु है ते गल गलत होवेगी। गुरु गोबिंद सिंह जी महाराज जी ने पाज उखाड़ना के असल दे विच जेड़ा अल्लाह पाकं पाक है मैं उसका उपाशक हाँ किसी दंभ पखंड के मगर नहीं लगा तेरे वांग जो तू शरिया दा झूठा निकाब उपर ओढ़िया है। महाराज साहब जी अपना इष्ट दसण वास्ते ते नास्तिक भ्रांति नूं दूर करन वास्ते ये सिद्ध करन वास्ते कि मैं हूँ परम पुरख को दासा देखण आयो जगत तमाशा अपने इष्ट अकाल पुरख वाहिगुरु का मंगल किस प्रकार करते आ। साध संगत जी आप पांच बैंत सच्चे पातशाह जी की कृपा दे नाल पिछले हफ्ते सरवण किए रेंदे जो सत बैंत हन मंगल दे सरवण करिए फिर जो दासतान आरंभ होवेगी उसकी इतिहासिक पिछोकड़ मालिक कृपा करन उत्थे सांझी करांगे जी ते प्रेम नाल असीस बख्शो। सतनाम श्री वाहे गुरु साहिब जी अता बख्श दो पाक पर वर देगा। ए मेरे मालिक तू अता तमाम गुण दाता दा बख्शिंद दाता है ददा दाता एक है और पाक है तेरी वर्गी पवित्र वस्तु दुनिया दे विच दूसरी है नहीं। परवदिगार तू साडी परवरिश करन वाला माता दे गर्भ विच जिस वेले पुठे लटक रहे सां उस वेले तो लै करके ते इस वेले तक और अगां तक भी तू ही एक परवदिगार परवरिश करन वाला है। रहीम अस्त रोजी दे हो हर दया ए तू बड़ा रहम दिल है तेरी रहम दा कोई अंत नहीं। रहीम अस्त तू है रहीम रोजी दे हो हर दयार। मेरा ख्याल जिन्हें आपां एनआरआई वीर बैठे हाँ अपने वास्ते ये बड़ी जरूरी अरदास है मालिक गुरु गोबिंद सिंह साहिब जी अंकित करते हैं रहीम अस्त रोजी देहो हर दयार। दयार नाम है वलैत दा वलैत नाम है बारले मुल्कां दा असी सारे बारले मुल्कां दे विच रहण वाले हाँ अपनी रोजी वास्ते इत्थे आए हाँ
ਮਾਲਕ ਮੰਗਲ ਕਿਹੋ ਜਿਹਾ ਕਰਦੇ ਆ, ਰੋਜ਼ੀ ਦੇਹੋ ਹਰ ਦਿਆਰ, ਵਲੈਤਾਂ ਵਿੱਚ ਰਹਿਣ ਵਾਲੇ ਵੀ ਹਰ ਬੰਦੇ ਤਾਈਂ, ਦੇਸ਼ਾਂ ਵਿਦੇਸ਼ਾਂ ਤਾਈਂ, ਤੂੰ ਹੀ ਰਿਜਕ ਦਾਤਾ ਹੈ, ਤੂੰ ਹੀ ਅੰਨ ਦਾਤਾ ਹੈ, ਤੂੰ ਹੀ ਕਿਰਪਾ ਦਾ ਨਿਧਾਨ ਖਜ਼ਾਨਾ ਹੈ। ਸਾਹਿਬ ਦਿਆਰਸਤ ਆਜ਼ਮ ਅਜ਼ੀਮ, ਇਸ ਤਰੀਕੇ ਦੇ ਨਾਲ ਤਮਾਮ ਵਲੈਤਾਂ ਭਾਵ ਜਿੰਨੇ ਵੀ ਮੁਲਕ ਹਨ ਉਹਨਾਂ ਦਾ ਤੂੰ ਵੱਡਾ ਬਾਦਸ਼ਾਹ ਹੈ। ਫਿਰ ਪੜ੍ਹ ਦੋ। ਸਾਹਿਬ ਦਿਆਰਸਤ ਆਜ਼ਮ ਅਜ਼ੀਮ, ਅਸਤ ਤੂੰ ਹੈ ਤੇ ਆਜ਼ਮ ਅਜ਼ੀਮ ਸੱਚੇ ਪਾਤਸ਼ਾਹ, ਤੂੰ ਗਰੀਬ ਨਿਵਾਜ ਹੈ। ਜਿਵੇਂ ਆਮ ਤੁਸੀਂ ਸੁਣਿਆ ਹੋਵੇਗਾ ਗੁਰੂ ਨਾਨਕ ਯਾਰ ਗਰੀਬਾਂ ਦਾ, ਕਿ ਜੋ ਅਮੀਰ ਸਨ, ਬਾਦਸ਼ਾਹ ਹਾਕਮਰਾਨ ਲੋਕ ਸਨ, ਉਹਨਾਂ ਨਾਲ ਮਿੱਤਰਾਈ ਜਿੰਨੇ ਵੀ ਅਵਤਾਰੀ ਪੁਰਸ਼ ਹੋਏ ਹਨ ਉਹਨਾਂ ਨੇ ਕੀਤੀ, ਇਹ ਸਾਡਾ ਇਤਿਹਾਸ ਦੱਸਦਾ। ਔਰ ਕਦੇ ਕਦਾਈਂ ਜਿਵੇਂ ਭੀਲਣੀ ਸੀ ਜਾਂ ਕੁਬਜਾ ਸੀ, ਉਹਨਾਂ ਦਾ ਉਧਾਰ ਕੀਤਾ। ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਲਾਲੋ ਤਰਖਾਣ ਦੇ ਘਰ ਜਾ ਕਰਕੇ ਕੋਧਰੇ ਦਾ ਪ੍ਰਸ਼ਾਦਾ ਛਕਦੇ ਹਨ। ਐਸੇ ਅਕਾਲ ਪੁਰਖ ਵਾਹਿਗੁਰੂ ਦੇ ਸਰਗੁਣ ਸਰੂਪ, ਅਣਤ ਕਲਾ ਹੋਏ ਠਾਕੁਰ ਚੜ੍ਹਿਆ, ਆਪੇ ਸੂਖਮ ਆਪੇ ਅਸਥੂਲਾ, ਲਖੀ ਨਾ ਜਾਏ ਨਾਨਕ ਲੀਲਾ, ਐਸੇ ਗਰੀਬ ਨਿਵਾਜ ਆਜ਼ਮ ਅਜ਼ੀਮ ਹਨ। ਹੁਸਨਲ ਜਮਾਲ ਅਸਤ ਰਾਜ਼ਕ ਰਹੀਮ, ਵਾਹਿਗੁਰੂ ਤੂੰ ਹੁਸਨਲ ਜਮਾਲ ਅਸਤ, ਤੇਰਾ ਹੁਸਨ, ਤੇਰਾ ਨੂਰ, ਤੇਰਾ ਰੂਪ ਬੜਾ ਤੇਜ ਪ੍ਰਤਾਪੀ ਹੈ, ਤੂੰ ਸੁੰਦਰ ਤੋਂ ਵੀ ਸੁੰਦਰ ਹੈ। ਔਰ ਇਸ ਤਰੀਕੇ ਦੇ ਨਾਲ ਰਾਜ਼ਕ ਰਹੀਮ, ਤੂੰ ਰੋਜੀ ਦੇਣ ਵਾਲਾ ਔਰ ਰਹਿਮ ਦਿਲ ਹੈ। ਕਿ ਸਾਹਿਬ ਸੌਰ ਅਸਤ ਆਜਿਜ਼ ਨਿਵਾਜ, ਇਸ ਤਰੀਕੇ ਦੇ ਨਾਲ ਸਾਧ ਸੰਗਤ ਜੀ ਪਹਿਲੋਂ ਜੋ ਆਇਆ ਸੀ ਆਜ਼ਮ ਅਜ਼ੀਮ, ਆਜ਼ਮ ਅਜ਼ੀਮ ਦਾ ਅਰਥ ਸੀ ਤੂੰ ਵੱਡੇ ਤੋਂ ਵੀ ਵੱਡਾ ਹੈ, ਤੇ ਇਸ ਪੰਕਤੀ ਦੇ ਵਿੱਚ ਇਸ ਪ੍ਰਕਾਰ ਆਉਂਦਾ। ਫਿਰ ਪੜ੍ਹ ਦੋ। ਸਾਹਿਬ ਸੌਰ ਅਸਤ ਆਜਿਜ਼ ਨਿਵਾਜ, ਤੂੰ ਮੇਰਾ ਮਾਲਿਕ, ਸੌਰ ਨਾਮ ਹੈ ਬੁੱਧੀ ਦਾ, ਅਕਲ ਦਾ, ਤੂੰ ਅਕਲ ਦਾ ਮਾਲਿਕ ਹੈ। ਜਿੰਨੇ ਵਿਦਵਾਨ ਹੋਏ ਹਨ, ਜਿੰਨੇ ਪੰਡਿਤ ਲਿਖਾਰੀ, ਮੌਲਾਣੇ ਕਾਜ਼ੀ, ਜਿੰਨੇ ਸਿਆਣੇ ਤੋਂ ਸਿਆਣੇ ਹੋਏ ਹਨ, ਗ੍ਰੰਥਕਾਰ ਹੋਏ ਹਨ, ਰਿਸ਼ੀ ਮੁਨੀ ਪੀਰ ਪੈਗੰਬਰ ਹੋਏ ਹਨ, ਤੂੰ ਉਹਨਾਂ ਦੀ ਜਿਹੜੀ ਬੁੱਧੀ ਆ ਉਸ ਦਾ ਸਾਹਿਬ ਸਊਰ ਅਸਤ ਆਜ਼ਿਜ਼ ਨਿਵਾਜ਼, ਆਜ਼ਿਜ਼ ਨਿਵਾਜ਼ ਮਾਫ ਕਰਨਾ, ਇਸ ਦਾ ਭਾਵ ਹੈ ਗਰੀਬ ਨਿਵਾਜ। ਗਰੀਬ ਉਲ ਪਰਸਤੋ ਗਨੀਮ ਉਲ ਗੁਦਾਜ, ਮੇਰਾ ਮਾਲਿਕ ਗਰੀਬਾਂ ਦੀ ਪਰਵਰਿਸ਼ ਕਰਨ ਵਾਲਾ ਹੈ, ਗਰੀਬਾਂ ਦਾ ਖਿਆਲ ਰੱਖਣ ਵਾਲਾ ਹੈ। ਜਿਨ ਕੀ ਜਾਤ ਗੋਤ ਕੁਲ ਮਾਹੀ, ਸਰਦਾਰੀ ਨਾ ਪਈ ਕਦਾਹੀ, ਤਿੰਨ ਕੋ ਭੀ ਸਰਦਾਰ ਕਹਾਉ, ਤਬੈ ਗੋਬਿੰਦ ਸਿੰਘ ਨਾਮ ਕਹਾਉ। ਗੁਰੂ ਕੀ ਸੰਗਤ, ਪਹਾੜੀ ਰਾਜਿਆਂ ਨੂੰ ਹਿੰਦੁਸਤਾਨ ਦੇ ਤਖ਼ਤ 'ਤੇ ਬਿਠਾਉਣਾ ਸੌਖੀ ਗੱਲ ਆ, ਲੇਕਿਨ ਗਰੀਬ ਲਤਾੜੇ ਹੋਏ ਲਾਚਾਰ ਲੋਕਾਂ ਦੇ ਹੱਥਾਂ ਦੇ ਵਿੱਚ, ਜਿਹੜੇ ਲੋਕ ਕਦੇ ਪਕਾਰ ਕਰਦੇ ਸਨ, ਕਾਮ ਹਮਾਰਾ ਤੋਲਣ ਤਕੜੀ, ਨੰਗੀ ਕਰਦ ਨਾ ਕਬਹੂ ਪਕੜੀ, ਚਿੜੀ ਉੜੀ ਸੇ ਹਮ ਡਰ ਜਾਊਂ, ਦੁਸ਼ਮਣ ਸੇ ਕੈਸੇ ਲੜ ਪਾਊਂ, ਉਹਨਾਂ ਤਾਈਂ ਮੇਰੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਬਣਾਇਆ, 1,25,000 ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਐਸੇ ਮੇਰੇ ਮਾਲਿਕ ਗਰੀਬ ਨਿਵਾਜ ਹਨ, ਔਰ ਗਰੀਬ ਉਲ ਪਰਸਤੋ, ਗਰੀਬਾਂ ਦਾ ਖਿਆਲ ਰੱਖਣ ਵਾਲੇ। ਔਰ ਸਾਧ ਸੰਗਤ ਜੀ, ਜਿਵੇਂ ਸੁਖਮਣੀ ਸਾਹਿਬ ਜੀ ਦੀ 12ਵੀਂ ਅਸ਼ਟਪਦੀ ਦਾ ਸਲੋਕ ਹੈ ਨਾ, ਸੁਖੀ ਬਸੈ ਮਸਕੀਨੀਆਂ ਆਪ ਨਿਵਾਰ ਤਲੇ, ਵੱਡੇ ਵੱਡੇ ਅਹੰਕਾਰੀਆਂ ਨਾਨਕ ਗਰਭ ਗਲੇ। ਅਤੇ ਇੱਥੇ ਜੋ ਸ਼ਬਦ ਆਉਂਦਾ ਹੈ ਗਨੀਮਲ ਗੁਦਾਜ਼, ਕਿ ਤੂੰ ਸੱਚੇ ਪਾਤਸ਼ਾਹ, ਇਸ ਤਰੀਕੇ ਦੇ ਨਾਲ ਗਨੀਮਲ ਜਿਹੜੇ ਹੰਕਾਰੀ ਆ ਉਹਨਾਂ ਦਾ ਅੰਤ ਕਰਨ ਵਾਲਾ ਹੈ, ਉਹਨਾਂ ਦਾ ਨਾਸ਼ ਕਰਨ ਵਾਲਾ ਹੈ, ਗੁਦਾਜ਼ ਉਹਨਾਂ ਨੂੰ ਗਾਲਣ ਵਾਲਾ ਹੈ। ਸ਼ਰੀਅਤ ਪਰਸਤੋ ਫਜ਼ੀਲਤ ਮੁਆਬ, ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਬਾਬਦ ਕਹਿੰਦੇ ਆ ਤੂੰ ਸ਼ਰੀਅਤ ਪਰਸਤੋ। ਸ਼ਰੀਅਤ ਨਾਮ ਸ਼ਰੀਆ ਕਾਨੂੰਨ ਦਾ ਨਹੀਂ ਇੱਥੇ, ਸ਼ਰੀਆ ਨਾਮ ਹੈ ਕਿਸੇ ਰਹਿਤ ਦਾ, ਕਿਸੇ ਮਰਿਆਦਾ ਦਾ। ਜਿਵੇਂ ਹਿੰਦੂ ਵੀਰ ਵਰਤਦੇ ਨਾ ਸ਼ਬਦ ਮਰਿਆਦਾ ਪੁਰਸ਼ੋਤਮ, ਮਰਿਆਦਾ ਪੁਰਸ਼ੋਤਮ ਕਿਸੇ ਧਰਮ ਦੇ ਨਾਲ ਨਹੀਂ ਬੱਝਾ, ਇਸੇ ਤਰੀਕੇ ਦੇ ਨਾਲ ਸ਼ਰੀਅਤ ਪਰਸਤੋ ਇਹ ਕਿਸੇ ਮੁਸਲਮਾਨ ਧਰਮ ਨਾਲ ਨਹੀਂ ਬੱਝਾ। ਮਾਲਿਕ ਦਾ ਇਹ ਸ਼ਬਦ ਵਰਤਣ ਦੇ ਕਾਰਨ ਉਹ ਆਪ ਜਾਣਨ, ਪਰ ਇੱਕ ਉਸ ਵੇਲੇ ਦੀ ਇੱਕ ਪੈਟਰਨ ਸੀ ਜੋ ਮੁਗਲ ਹਕੂਮਤ ਦੇ ਵਿੱਚ ਚੱਲ ਰਹੀ ਸੀ ਅਕਬਰ ਬਾਦਸ਼ਾਹ ਦੇ ਵੇਲੇ ਤੋਂ। ਇੱਕ ਸ਼ਰੀਆ ਹੁੰਦੀ ਆ ਅਤੇ ਦੂਸਰੀ ਇਸਲਾਮ ਦੇ ਵਿੱਚ ਉਹਨੂੰ ਜ਼ਵਾਬਿਤ ਕਹਿੰਦੇ ਆ। ਸ਼ਰੀਆ ਨਾਮ ਹੈ ਜੋ ਕੁਰਾਨ ਦਿਆਂ ਮਸਲਿਆਂ ਮੁਤਾਬਕ ਕਾਨੂੰਨ ਬਣਾਇਆ ਜਾਵੇ, ਅਤੇ ਜੋ ਜ਼ਵਾਬਿਤ ਹੈ ਉਹ ਇਹ ਹੈ
कि हुक्मरान जां जिवें स्टेट दी जो सरकार है ਉਹ ਕੋਈ ਕਾਨੂੰਨ ਲਾਗੂ ਕਰ ਸਕਦੀ ਆ ਉਹ ਸ਼ਰੀਆ ਤੋਂ ਵਿਰੋਧਾਕਾਰ ਨਾ ਹੋਵੇ ਪਰ ਉਹ ਨੈਸੈਸਰੀ ਇਹ ਜ਼ਰੂਰੀ ਨਹੀਂ ਆ ਕਿ ਕੁਰਾਨ ਦੇ ਬਿਲਕੁਲ ਅਨੁਕੂਲ ਵੀ ਹੋਵੇ ਸੋ ਜਿੱਥੇ ਔਰੰਗਜ਼ੇਬ ਦਾ ਦਿਲ ਕਰਦਾ ਸੀ ਉੱਥੇ ਸ਼ਰੀਆ ਕਾਨੂੰਨ ਦੀ ਵਰਤੋਂ ਕਰਦਾ ਸੀ ਔਰ ਜਦੋਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨਾ ਇਹੋ ਜਿਹੜੇ ਗਲਤ ਫਤਵੇ ਸੋ ਜ਼ਾਹਰ ਕਰਨੇ ਇਹ ਸਾਰੇ ਦੇਣੇ ਉੱਥੇ ਉਹ ਦੂਸਰਾ ਜਿਹੜਾ ਕਾਨੂੰਨ ਸੀ ਸਟੇਟ ਵਾਲਾ ਉਹ ਉਸ ਦੀ ਵਰਤੋਂ ਕਰਦਾ ਸੀ ਇੱਕ ਜਗ੍ਹਾ ਨਹੀਂ ਤੁਸੀਂ ਆਪ ਇਤਿਹਾਸ ਤੋਂ ਜਾਣੂ ਹੋ ਆਪਣੇ ਪਿਤਾ ਨੂੰ ਕੈਦ ਕਰਨਾ ਆਪਣੇ ਭਰਾਵਾਂ ਨੂੰ ਮਰਵਾਉਣਾ ਇਹ ਸਾਰੇ ਸ਼ਰੀਆ ਦੇ ਅਨੁਸਾਰ ਨਹੀਂ ਗੱਲਾਂ ਸਾਧ ਸੰਗਤ ਜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਮੰਗਲ ਕਰਦੇ ਕਰਦੇ ਉਹਦਾ ਪਾਜ ਉਖਾੜ ਰਹੇ ਆ ਮੇਰਾ ਵਾਹਿਗੁਰੂ ਤਾਂ ਉਹ ਹੈ ਜਿਹੜਾ ਫੇਰ ਪੜ ਦੋ ਸ਼ਰੀਅਤ ਪਰਸਤੋ ਫਜ਼ੀਲਤ ਮੁਆਬ ਸ਼ਰੀਅਤ ਪਰਸਤੋ ਉਹ ਹਰ ਹਾਲਤ ਦੇ ਵਿੱਚ ਧਰਮ ਦੇ ਅਨੁਸਾਰ ਰਹਿਣ ਵਾਲਾ ਹੈ ਔਰ ਫਜ਼ੀਲਤ ਮੁਆਬ ਫਜ਼ੀਲਤ ਨਾਮ ਹੈ ਵਡਿਆਈਆਂ ਦਾ ਉਹਦੀਆਂ ਵਡਿਆਈਆਂ ਦਾ ਕੋਈ ਅੰਤ ਨਹੀਂ ਉਹਦੀ ਮਹਿਮਾ ਲਖੀ ਨਾ ਜਾਏ ਹਕੀਕਤ ਸ਼ਨਾਸੋ ਨਬੀਉਲ ਕਿਤਾਬ ਸੋ ਉੱਥੇ ਮੁਆਬ ਨਾਮ ਸੀ ਘਰ ਦਾ ਤੂੰ ਵਡਿਆਈਆਂ ਦਾ ਘਰ ਹੈ ਔਰ ਅਗਲੀ ਪੰਕਤੀ ਹੈ ਹਕੀਕਤ ਸ਼ਨਾਸੋ ਨਬੀਉਲ ਕਿਤਾਬ ਹੇ ਮੇਰੇ ਵਾਹਿਗੁਰੂ ਜਿਵੇਂ ਹੰਸ ਦੀ ਚੁੰਝ ਵਿੱਚ ਖਟਿਆਈ ਹੁੰਦੀ ਆ ਇਹਦੇ ਕਰਕੇ ਉਹ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਕਰ ਲੈਂਦੀ ਆ ਜਿਸ ਨੂੰ ਅਸੀਂ ਗੁਰਮੁਖ ਭਾਸ਼ਾ ਦੇ ਵਿੱਚ ਗੁਰਮੁਖਤਾਈ ਦੀ ਰੰਗਤ ਦੇ ਵਿੱਚ ਅਰਦਾਸ ਵਿੱਚ ਮੰਗਦੇ ਹਾਂ ਵਿਵੇਕ ਦਾਨ ਮੈਨੂੰ ਬਿਬ ਤੋਂ ਏਕ ਹੋਣ ਦੀ ਜਿਹੜੀ ਦ੍ਰਿਸ਼ਟੀ ਆ ਉਹ ਜਿਹੜੀ ਨਿਗਾਹ ਆ ਅਕਾਲ ਪੁਰਖ ਵਾਹਿਗੁਰੂ ਆਪਣੀ ਬਾਣੀ ਦੁਆਰਾ ਤੂੰ ਦੇ ਅਸੀਂ ਮੰਗਦੇ ਹਾਂ ਵਿਵੇਕ ਦਾਨ ਵਿਵੇਕ ਦਾਨ ਦਾ ਕਥਨ ਕਰਦੇ ਆ ਅਕਾਲ ਪੁਰਖ ਵਾਹਿਗੁਰੂ ਵਿਵੇਕ ਦਾ ਘਰ ਹੈ ਹਕੀਕਤ ਸ਼ਨਾਸੋ ਜਿਵੇਂ ਸ਼ਬਦ ਆ ਨਾ ਜਿਵੇਂ ਕੋਈ ਇੰਸਪੈਕਸ਼ਨ ਕਰਨ ਆਵੇ ਉਹ ਸ਼ਨਾਖਤ ਕਰਨ ਆਇਆ ਹਕੀਕਤ ਸ਼ਨਾਸੋ ਸੱਚ ਅਤੇ ਝੂਠ ਦੀ ਸ਼ਨਾਖਤ ਕਰਨ ਵਾਲਾ ਉਹ ਅਕਾਲ ਪੁਰਖ ਵਾਹਿਗੁਰੂ ਹੈ ਔਰ ਨਬੀ ਉਲ ਕਿਤਾਬ ਤਮਾਮ ਦੁਨੀਆ ਦੇ ਜਿਹੜੇ ਗ੍ਰੰਥ ਸਨ ਉਹਨਾਂ ਦਾ ਜਿਹੜਾ ਕਰਤਾ ਹੈ ਉਹ ਅਕਾਲ ਪੁਰਖ ਵਾਹਿਗੁਰੂ ਹੈ ਆਪੇ ਪੱਟੀ ਕਲਮ ਆਪ ਉੱਪਰ ਲੇਖ ਪੀ ਤੂੰ ਏਕੋ ਕਹੀਐ ਨਾਨਕਾ ਦੂਜਾ ਕਾਹੇ ਕੂੰ ਦੂਜੇ ਨੂੰ ਕਹਿਣਾ ਕਾਹਦੇ ਵਾਸਤੇ ਆ ਤੂੰ ਅਸਲ ਵਜੂਦ ਜਿਹੜਾ ਧਰਮ ਦੇ ਵਿੱਚ ਸੱਚਾਈ ਹੈ ਉਹ ਤੇਰੀ ਆ ਅਤੇ ਜਿਹੜਾ ਕੋਈ ਵਿਗਾੜ ਹੈ ਝੂਠ ਹੈ ਉਹ ਬੰਦੇ ਦੀ ਕ੍ਰਿਤ ਹੈ ਇਸ ਕਰਕੇ ਸੱਚੇ ਪਾਤਸ਼ਾਹ ਜੀ ਕਹਿੰਦੇ ਤੂੰ ਤਮਾਮ ਕਿਤਾਬਾਂ ਦਾ ਤੋ ਰਚਾਇਤਾ ਹੈ ਪਿਤਾ ਸਰੂਪ ਹੈ ਕੇ ਦਾਨਿਸ਼ ਪਿਓਹ ਅਸਤ ਸਾਹਿਬ ਸ਼ਊਰ ਤੂੰ ਦਾਨਿਸ਼ ਦਾਨਾਈ ਭਾਵ ਬੁੱਧੀ ਦਾ ਤੂੰ ਬੁੱਧੀ ਦਾ ਮੇਰੇ ਮਾਲਿਕ ਇਸ ਪ੍ਰਕਾਰ ਪਿਓ ਨਾਮ ਹੈ ਪਹਾੜ ਹੈ ਤੂੰ ਬੁੱਧੀ ਦਾ ਪਹਾੜ ਹੈ ਇਸ ਪਹਾੜ ਤੋਂ ਹੀ ਸਾਰੇ ਬਾਕੀ ਜਿੰਨੇ ਹਨ ਇਸ ਤੋਂ ਬੁੱਧੀ ਲੈਂਦੇ ਹਨ ਅਸਲ ਦੇ ਵਿੱਚ ਤੂੰ ਸਾਹਿਬ ਸ਼ਊਰ ਤੂੰ ਸ਼ਊਰ ਅਕਲ ਦਾ ਮਾਲਿਕ ਹੈ ਉਸ ਦੇ ਖਜ਼ਾਨੇ ਦਾ ਤੂੰ ਵੱਡਾ ਸੋ ਜਗੀਰਦਾਰ ਹੈ ਹਕੀਕਤ ਸ਼ਨਾਸਸਤ ਜ਼ਾਹਰ ਜ਼ਹੂਰ ਇਸ ਤਰੀਕੇ ਦੇ ਨਾਲ ਤੂੰ ਹਕੀਕਤ ਸੱਚਾਈ ਦੀ ਸ਼ਨਾਖਤ ਕਰਨ ਵਾਲਾ ਉਸ ਦਾ ਫੈਸਲਾ ਕਰਨ ਵਾਲਾ ਤੂੰ ਵੱਡਾ ਇਸ ਸੋ ਜਿਵੇਂ ਤੂੰ ਜੱਜ ਲੱਗਾ ਹੈ ਜਿਵੇਂ ਇਹਨਾਂ ਦੇ ਮੌਲਾਣੇ ਆਦਿਕ ਬਹਿ ਕਰਕੇ ਫਤਵੇ ਲਾਉਂਦੇ ਸਨ ਮਾਲਕ ਕਹਿੰਦੇ ਨਹੀਂ ਅਸਲ ਦੇ ਵਿੱਚ ਹਕੀਕਤ ਨੂੰ ਵਾਚਣ ਵਾਲਾ ਸੱਚਾਈ ਨੂੰ ਵੇਖਣ ਵਾਲਾ ਮੇਰੇ ਉੱਪਰ ਵੀ ਅਤੇ ਤੇਰੇ ਉੱਪਰ ਵੀ ਔਰੰਗਜ਼ੇਬ ਉਹ ਵਾਹਿਗੁਰੂ ਹੈ ਅਤੇ ਇਸ ਤਰੀਕੇ ਦੇ ਨਾਲ ਜ਼ਾਹਰ ਜ਼ਹੂਰ ਉਹਦੀ ਪ੍ਰਤੱਖ ਕਲਾ ਹੈ ਉਹ ਹਰ ਕਿਸੇ ਨੂੰ ਦਿਸ ਰਿਹਾ ਹੈ ਉਹਦੀ ਕਲਾ ਉਹਦੀ ਸ਼ਕਤੀ ਕਰਕੇ ਸਾਰੀ ਦੁਨੀਆ ਖੜੀ ਹੈ ਸ਼ਨਾ ਸਿੰਧ ਏ ਇਲਮ ਆਲਮ ਖੁਦਾਏ ਇਸ ਤਰੀਕੇ ਦੇ ਨਾਲ ਦੁਨੀਆ ਦੇ ਤਮਾਮ ਜਿਹੜੇ ਇਲਮ ਹਨ ਤੂੰ ਮੇਰੇ ਵਾਹਿਗੁਰੂ ਇਲਮ ਆਲਮ ਖੁਦਾਏ ਉਹਨਾਂ ਦਾ ਸ਼ਨਾ ਸਿੰਧੇ ਤੂੰ ਉਹਨਾਂ ਦੀ ਸ਼ਨਾਖਤ ਕਰਨ ਵਾਲਾ ਤੂੰ ਉਹਨਾਂ ਗ੍ਰੰਥਾਂ ਦਾ ਉਹਨਾਂ ਗਿਆਨ ਦਾ ਪਰੋਖ ਅਤੇ ਅਪਰੋਖ ਗਿਆਨ ਦੇਣ ਵਾਲਾ ਜੋ ਅੱਖਾਂ ਨਾਲ ਦਿਸਦਾ ਗਿਆਨ ਹੈ ਅਤੇ ਜਿਹੜਾ ਅਨੁਭਵ ਦੁਆਰਾ ਗਿਆਨ ਮਿਲਦਾ ਹੈ ਅਤੇ ਉਹ ਸਾਰੇ ਕਿਤਾਬੀ ਔਰ ਇਸ ਤਰੀਕੇ ਦੇ ਨਾਲ ਰੂਹਾਨੀ ਗਿਆਨ ਦੀ ਤੂੰ ਸ਼ਨਾਖਤ ਕਰਨ ਵਾਲਾ ਹੈ ਕੁਸ਼ਾਇੰਦ ਏ ਕਾਰ ਆਲਮ ਕੁਸ਼ਾਏ ਇਸ ਪ੍ਰਕਾਰ ਜਿਹੜੇ ਸਾਡੇ ਮੁਸਲਮਾਨ ਵੀਰ ਆ ਨਾ ਜਦੋਂ ਬੱਚੇ ਪਹਿਲੀ ਵਾਰ ਰੋਜ਼ਾ ਰੱਖਣ ਦੀ ਉਮਰ ਤੱਕ ਆਉਂਦੇ ਆ ਅਤੇ ਜਿਸ ਵੇਲੇ ਉਹ ਰੋਜ਼ਾ ਖੋਲ੍ਹਦੇ ਆ ਉਸਨੂੰ ਇੱਕ ਜਸ਼ਨ ਦਾ ਰੂਪ ਆਖਿਆ ਜਾਂਦਾ ਅਤੇ ਉਸ ਸੈਰੇਮੋਨੀ ਦਾ ਉਸ ਚੀਜ਼ ਦਾ ਨਾਮ ਉਹ ਰੱਖਦੇ ਆ ਕਿ ਅੱਜ ਬੱਚੇ ਦਾ ਰੋਜ਼ਾ ਕੁਸ਼ਾਏ ਹੈ
ਜਾਂ ਦੂਸਰੀ ਥਾਂ ਇਸ ਦੀ ਵਰਤੋਂ ਹੁੰਦੀ ਆ ਜੋ ਸਾਨੂੰ ਜੋ ਫਾਰਸੀ ਦੇ ਕੋਸ਼ ਆ ਉਹਨਾਂ ਵਿੱਚ ਮਿਲਦੀ ਆ ਕਿ ਜਿਵੇਂ ਨਿਕਾਬ ਨੂੰ ਕਿਸ਼ਾਏ ਕਰਨਾ, ਭਾਵ ਇਸ ਦਾ ਭਾਵ ਹੈ ਖੋਲ੍ਹਣਾ। ਔਰ ਇੱਥੇ ਅਰਥ ਇਸ ਪ੍ਰਕਾਰ ਬਣਦਾ ਹੈ, ਕੁਸ਼ਾਇੰਦੇ ਕਾਰ ਆਲਮ ਕੁਸ਼ਾਏ ਦੁਮਾ, ਦੁਨੀਆਂ ਦੇ ਤਮਾਮ ਜਿਹੜੇ ਪੜਦੇ ਹਨ, ਗੁੰਝਲਾਂ ਹਨ, ਉਹਨਾਂ ਨੂੰ ਤੂੰ ਖੋਲ੍ਹਣ ਵਾਲਾ, ਇਹ ਮੇਰੇ ਅਕਾਲ ਪੁਰਖ ਵਾਹਿਗੁਰੂ, ਇਹ ਤੇਰਾ ਸਰੂਪ ਹੈ। ਗੁਜ਼ਾਰਿੰਦੇ ਕਾਰ ਆਲਮ ਕਬੀਰ, ਤਮਾਮ ਦੁਨੀਆਂ ਦੇ ਗੁਜ਼ਾਰੇ ਦਾ ਖਿਆਲ ਰੱਖਣ ਵਾਲਾ ਤੂੰ ਹੈ ਮੇਰੇ ਅਕਾਲ ਪੁਰਖ ਵਾਹਿਗੁਰੂ, ਇਹਦਾ ਗੁਜ਼ਾਰਾ ਕਰਨ ਵਾਲਾ। ਜੇ ਬਾਦਸ਼ਾਹ ਸੋਚਦਾ ਕਿ ਮੈਂ ਮੁਲਕ ਦਾ ਗੁਜ਼ਾਰਾ ਕਰ ਰਿਹਾ, ਅਸੀਂ ਆਪਣੇ ਆਪਣੇ ਘਰਾਂ ਦਾ ਸੋਚ ਰਹੇ ਹਾਂ ਕਿ ਗੁਜ਼ਾਰਾ ਕਰਨਾ ਹੈ, ਉਹ ਵਾਹਿਗੁਰੂ ਉਹ ਹੈ ਦੀਨ ਦਿਆਲ, ਦਇਆ ਨਿਧ, ਦੋਖਨ ਦੇਖਣ ਹੈ ਪਰ ਦੇਤ ਨਾ ਹਾਰੇ, ਇਹੋ ਜਿਹਾ ਉਹ ਸਾਰਿਆਂ ਨੂੰ ਹੀ ਦੇਈ ਜਾ ਰਿਹਾ ਹੈ, ਲਭਾ ਲਭ ਭਰੀ ਜਾ ਰਿਹਾ ਹੈ। ਗੁਜ਼ਾਰਿੰਦੇ ਕਾਰ ਆਲਮ ਕਬੀਰ, ਇਹੋ ਜਿਹਾ ਮੇਰਾ ਵੱਡਾ ਹੈ ਅਕਾਲ ਪੁਰਖ ਵਾਹਿਗੁਰੂ, ਸੁਣ ਵੱਡਾ ਆਖੇ ਸਭ ਕੋਏ, ਕਬੀਰ ਸ਼ਬਦ ਦੇ ਅਰਥ ਵੱਡੇ ਹਨ। ਸ਼ਨਾ ਸਿੰਧ ਹੇ ਇਲਮ ਆਲਮ ਅਮੀਰ, ਇਸ ਤਰੀਕੇ ਦੇ ਨਾਲ ਵਾਹਿਗੁਰੂ ਤੂੰ ਦੁਨੀਆਂ ਦੇ ਤਮਾਮ ਗਿਆਨਾਂ ਤਾਈਂ, ਇਲਮ ਤੇ ਅਮਲ ਤਾਈਂ ਤੂੰ ਵੱਡਾ ਅਮੀਰ ਧਨਾੜ ਹੈ, ਤੇ ਇਹਨਾਂ ਦੀ ਸ਼ਨਾਖਤ ਕਰਨ ਵਾਲਾ ਹੈ ਕਿ ਸੱਚ ਕੀ ਤੇ ਝੂਠ ਕੀ। ਸਤ ਸੰਗਤ ਜੀ, ਮੈਨੂੰ ਇੱਥੇ ਇੱਕ ਗੱਲ ਯਾਦ ਆਈ, ਕਿਉਂਕਿ ਇੱਥੇ ਇਲਮ ਆਲਮ ਅਮੀਰ, ਦੁਨੀਆਂ ਦੇ ਇਲਮ, ਇਸੇ ਤਰੀਕੇ ਦੇ ਨਾਲ ਜਿਵੇਂ ਦੁਨੀਆਂ ਦੇ ਇਲਮ ਹਨ ਨਾ, ਇਵੇਂ ਗੁਰੂ ਘਰ ਦੀ ਬ੍ਰਹਮ ਵਿਦਿਆ ਹੁੰਦੀ ਆ, ਬ੍ਰਹਮ ਵਿਦਿਆ। ਔਰ ਬ੍ਰਹਮ ਵਿਦਿਆ ਦੇ ਵਿੱਚ ਕੀ ਪੜ੍ਹਾਇਆ ਜਾਂਦਾ? ਗੁਰਬਾਣੀ ਦੇ ਸ਼ੁੱਧ ਉਚਾਰਣ, ਗੁਰੂ ਕਾ ਇਤਿਹਾਸ। ਔਰ ਮੈਂ ਇੱਕ ਵਾਰੀ ਸ਼੍ਰੀਮਾਨ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦੇ ਇੱਕ ਸਿਰਮੌਰ ਵਿਦਿਆਰਥੀ, ਜਿਹਨੂੰ ਜਾ ਕਰਕੇ ਤਖਤਾਂ ਦੀ ਸੇਵਾ ਵੀ ਮਿਲੀ, ਉਹ ਬੜੇ ਇਤਿਹਾਸ ਦੇ ਗਿਆਨੀ ਸਨ, ਮੈਂ ਉਹਨਾਂ ਨੂੰ ਪੁੱਛਿਆ ਕਿ ਗੁਰਮੁਖ ਪਿਆਰਿਓ, ਇਤਿਹਾਸ ਦੇ ਗ੍ਰੰਥਾਂ ਦੇ ਵਿੱਚ ਕੁਛ ਕੁ ਇਹੋ ਜਿਹੇ ਅੰਗ ਮਿਲਦੇ ਆ ਜੋ ਗੁਰਮਤ ਤੋਂ ਵਿਰੋਧਾਕਾਰੀ ਹਨ, ਇਹ ਸਾਨੂੰ ਮੰਨਣਾ ਪਵੇਗਾ। ਸਾਡੇ ਇਤਿਹਾਸ ਦੇ ਦੁਸ਼ਮਣ ਪਹਿਲੇ ਦਿਨ ਤੋਂ ਲੈ ਕਰਕੇ ਜਿਹੜੇ ਸਨ ਹਿੰਦਾਲੀਏ ਆਦਿਕ, ਉਹਨਾਂ ਤੋਂ ਲੈ ਕਰਕੇ ਅੱਜ ਤੱਕ ਸਾਡੇ ਇਤਿਹਾਸ ਦੇ ਦੁਸ਼ਮਣ ਹਨ। ਔਰ ਸਾਡੇ ਇਤਿਹਾਸ ਦੀ ਵਿਗਾੜ ਵੀ ਕੀਤੀ ਗਈ। ਮੈਂ ਪੁੱਛਿਆ, ਤੁਸੀਂ ਇਤਿਹਾਸ ਦੇ ਗਿਆਨੀ ਹੋ, ਵਿਦਵਾਨ ਹੋ, ਸ਼ਨਾ ਸਿੰਧੇ ਇਲਮ ਆਲਮ ਅਮੀਰ, ਤੁਸੀਂ ਕਿਵੇਂ ਇਤਿਹਾਸ ਦੀ ਸ਼ਨਾਖਤ ਕਰਦੇ ਹਾਂ ਕਿ ਕਿਹੜਾ ਇਤਿਹਾਸ ਠੀਕ ਹੈ ਅਤੇ ਕਿਹੜਾ ਨਹੀਂ? ਉਹ ਕਹਿਣ ਲੱਗੇ, ਜਦੋਂ ਅਸੀਂ ਵਿਦਿਆਰਥੀ ਰੂਪ ਵਿੱਚ ਸਾਂ ਔਰ ਸ਼੍ਰੀਮਾਨ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਮਹਾਂਪੁਰਸ਼ ਬਲੈਕ ਬੋਰਡ ਦੇ ਉੱਪਰ ਚੋਕ ਦੇ ਨਾਲ ਸਾਨੂੰ ਪੜ੍ਹਾਇਆ ਕਰਦੇ ਸੀ, ਕਿਸੇ ਵਿਦਿਆਰਥੀ ਸਿੰਘ ਨੇ ਪੁੱਛਿਆ ਸੀ ਕਿ ਗੁਰੂ ਇਤਿਹਾਸ ਦਾ ਫੈਸਲਾ ਕਿੱਦਾਂ ਕੀਤਾ ਜਾਵੇ, ਮਹਾਂਪੁਰਸ਼ਾਂ ਨੇ ਦੋ ਗੱਲਾਂ ਕਹੀਆਂ, ਇੱਕ ਗੁਰਬਾਣੀ ਦੀ ਕਸਵੱਟੀ 'ਤੇ ਉਤਰੇ ਅਤੇ ਦੂਸਰੀ ਗੱਲ ਗੁਰੂ ਜਸ ਦੇ ਨਾਲ, ਗੁਰੂ ਮਹਿਮਾ ਦੇ ਨਾਲ ਲਵਾ ਲਭ ਭਰਪੂਰ ਹੋਵੇ, ਉਹ ਸਿੱਖੋ ਤੁਹਾਡਾ ਇਤਿਹਾਸ ਹੈ, ਅਤੇ ਜਿਹੜਾ ਗੁਰਬਾਣੀ ਦੀ ਕਸਵੱਟੀ 'ਤੇ ਨਾ ਟਿਕੇ ਅਤੇ ਗੁਰੂ ਜਸ ਨੂੰ ਕਿਸੇ ਪ੍ਰਕਾਰ ਘਟਾਵੇ, ਜਿੱਥੇ ਕਿਸੇ ਕਿਤਾਬ ਦੇ ਕਰਤੇ ਨੇ ਇਹ ਕਹਿ ਦਿੱਤਾ ਕਿ ਮਾਲਕ ਨੇ ਪੰਜਾਂ ਪਿਆਰਿਆਂ ਦੇ ਸੀਸ ਨਹੀਂ ਕਲਮ ਕੀਤੇ ਸਗੋਂ ਬੱਕਰੇ ਝਟਕਾਏ, ਇਹ ਨਿਉਣਤਾ ਵਾਲੇ ਸ਼ਬਦ ਜਿਹੜੇ ਹਨ ਇਹ ਇਤਿਹਾਸ ਦੇ ਵਿੱਚ ਝੂਠ ਹਨ, ਅਤੇ ਜਿੱਥੇ ਗੁਰੂ ਜਸ ਵਾਲੇ ਹਨ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪੰਜੇ ਨੇ ਪਹਾੜ ਤਾਈਂ ਮੋਮ ਵਾਂਗੂ ਕਰ ਦਿੱਤਾ ਅਤੇ ਪਿਘਲਾ ਦਿੱਤਾ, ਉਹ ਸਾਡੇ ਵਾਸਤੇ ਸ਼ਨਾ ਸਿੰਧੇ ਹੇ ਇਲਮ ਆਲਮ ਕਬੀਰ। ਇਸ ਤਰੀਕੇ ਦੇ ਨਾਲ ਇਲਮ ਦੀ ਸ਼ਨਾਖਤ ਅਸੀਂ ਕਰਨੀ ਹੈ ਗੁਰੂ ਮਹਿਮਾ ਦੇ ਨਾਲ ਅਤੇ ਗੁਰਬਾਣੀ ਦੀ ਕਸਵੱਟੀ ਦੇ ਅਨੁਸਾਰ। ਸਾਧ ਸੰਗਤ ਜੀ, ਹੁਣ ਦਾਸਤਾਨ ਆਰੰਭ ਹੋਣੀ ਆ। ਇਸ ਤੋਂ ਪਹਿਲਾਂ ਮੈਂ ਦੋ ਕੁ ਵਿਚਾਰਾਂ ਇਤਿਹਾਸ ਦੀਆਂ ਕਰ ਦੇਵਾਂ। ਤੁਸੀਂ ਸਾਰੇ ਜਾਣਦੇ ਹੋਵੋਗੇ ਕਿ ਔਰੰਗਜ਼ੇਬ ਕਿਹੋ ਜਿਹਾ ਕਰੂਰ ਬਾਦਸ਼ਾਹ ਸੀ। ਆਪਣੇ ਭਰਾਵਾਂ ਨੂੰ ਮਰਵਾਇਆ, ਧਰਮੀ ਦਾਰਾ ਸ਼ਕੋਹ ਨੂੰ, ਮੁਰਾਦ ਬਖਸ਼ ਨੂੰ, ਸੁਜਾਮਲ ਨੂੰ, ਸਾਰਿਆਂ ਨੂੰ ਇਸਨੇ ਮਰਵਾਇਆ। ਆਪਣੇ ਪਿਤਾ ਤਾਈਂ ਇਸਨੇ ਕੈਦ ਕਰਵਾਇਆ। ਪੰਜਾਬੀ ਦਾ ਇੱਕ ਅਖਾਣ ਹੈ ਜਿਹੜੇ ਨਲਾਇਕ ਸਪੁੱਤਰਾਂ ਬਾਰੇ, ਦੁੱਧ ਨਾਲ ਮਾਵਾਂ ਪੁੱਤ ਪਾਲੇ ਆਖਿਰ ਪਾਣੀ ਨੂੰ ਤਰਸਦੀਆਂ ਮਾਵਾਂ। ਇਹ ਪੰਜਾਬੀ ਦੇ ਜੋ ਸ਼ਾਇਰ ਲੋਕ ਹਨ, ਇਹ ਉਹਨਾਂ ਨੇ ਅਖਾਣ ਕੇ ਕਲਯੁੱਗ ਦਾ ਵਰਤਾਵਾ ਕਿਹੋ ਜਿਹਾ ਹੈ। ਜਿੰਨਾ ਤੁਸੀਂ ਔਰੰਗਜ਼ੇਬ ਦੀ ਜ਼ਿੰਦਗੀ ਨੂੰ ਵਾਚੋ, ਜਿਹੜੀ ਕਲਯੁੱਗ ਦੇ ਵਿੱਚ ਗਿਰਾਵਟ ਲਿਖੀ ਸੀ ਔਰ ਧਰਮ ਦੇ ਨਾਮ 'ਤੇ ਪਖੰਡ ਲਿਖਿਆ ਹੈ, ਬੇਸ਼ੱਕ ਉਹ ਕਲਕੀ ਅਵਤਾਰ ਵਿੱਚ ਹੈ, ਬੇਸ਼ੱਕ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਆ, ਬਨਾਰਸ ਕੇ ਠੱਗਾਂ ਪ੍ਰਥਾਏ, ਉਹ ਸਾਰਾ ਔਰੰਗਜ਼ੇਬ ਦੇ ਜੀਵਨ ਦੇ ਵਿੱਚ ਮਿਲੇਗਾ।
ਔਰੰਗਜ਼ੇਬ ਨੇ ਆਪਣੇ ਬਾਪ ਨੂੰ ਪਾਣੀ ਤੱਕ ਤੋਂ ਤਿੜਫਾਇਆ। ਇੱਕ ਰੁਬਾਈ, ਰੁਬਾਈ ਜਿਵੇਂ ਅਸੀਂ ਚੌਪਾਈ ਆਖਦੇ ਹਾਂ ਕਾਵਿ ਸ਼ੈਲੀ ਦੇ, ਅਸੀਂ ਹਿੰਦੀ ਜਾਂ ਸੰਸਕ੍ਰਿਤ ਜਾਂ ਪੰਜਾਬੀ ਸ਼ਬਦ ਵਰਤਦੇ ਹਾਂ, ਫਾਰਸੀ ਦੀ ਰੁਬਈ ਹੁੰਦੀ ਆ। ਔਰ ਸਾਧ ਸੰਗਤ ਜੀ, ਸ਼ਾਹਜਹਾਨ ਦੀ ਇੱਕ ਰੁਬਈ ਮਿਲਦੀ ਆ ਜਿਹਦੇ ਵਿੱਚ ਇਹਦੀ ਕਰੂਰਤਾ ਦੀ ਮਿਸਾਲ ਮਿਲਦੀ ਆ। ਉਹ ਕਹਿੰਦਾ ਆਪਣੇ ਪੁੱਤਰ ਪ੍ਰਤਾਈ, ਆਫਰੀ ਬਾਦ ਹਿੰਦੂਆਂ ਹਰ ਬਾਬ, ਮੁਰਦੇ ਰਾਹ ਮੇ ਦਹਿੰਦ ਦੈਮ ਆਬ। ਇਸ ਦੇ ਅਰਥ, ਆਫਰੀ ਬਾਦ ਹਿੰਦੂਆਂ ਹਰ ਬਾਬ, ਹਿੰਦੂਆਂ ਦੇ ਤਾਈਂ ਹਰ ਤਰੀਕੇ ਨਾਲ ਜਿੰਦਾ ਬਾਦ, ਹਿੰਦੂ ਜਿੰਦਾ ਰਹਿਣ, ਉਹਨਾਂ ਦੀ ਜੈ ਜੈਕਾਰ ਹੋਵੇ। ਕਿਉਂ? ਮੁਰਦੇ ਰਾਹ ਮੇ ਦਹਿੰਦ ਦੈਮ ਆਬ। ਸ਼ਰਾਧਾਂ ਦਾ ਗੁਰਮਤ ਦੇ ਵਿੱਚ ਕੋਈ ਥਾਂ ਨਹੀਂ, ਪਰ ਉਹ ਹਿੰਦੂ ਸੰਸਕ੍ਰਿਤੀ ਸਾਡੀ, ਜਿੱਥੇ ਅਸੀਂ ਪੈਦਾਇਸ਼ ਹੈ ਸਾਡੀ, ਉਹਦੇ ਇੱਕ ਤਰਜਮਾਨੀ ਦੇਖਣ ਦਾ ਕਿ ਉਹ ਲੋਕ ਕਿਹੋ ਜਿਹੇ ਸੀ। ਇੱਕ ਪਾਸੇ ਉਹ ਹੈ ਕਿ ਜਿੰਦਾ ਬਾਪ ਨੂੰ ਪਾਣੀ ਨਹੀਂ ਦੇ ਰਿਹਾ, ਦੂਜੇ ਪਾਸੇ ਉਹ ਲੋਕ ਹਨ ਜਿਹੜੇ ਮੁਰਦਾ ਰਾਹ ਮੇ ਦਹਿੰਦ ਦੈਮ ਆਬ, ਪੇ ਮਰ ਵੀ ਗਿਆ ਅਤੇ ਉਹਦੇ ਨਾਂ ਦਾ ਸ਼ਰਾਬ ਅਤੇ ਸੂਰਜ ਨੂੰ ਪਾਣੀ ਦੇਣਾ ਉਹਨਾਂ ਦੇ ਕਲਚਰ ਦੇ ਵਿੱਚ ਸੀ। ਔਰ ਸ਼ਾਹਜਹਾਨ ਨੇ ਦੂਸਰੀ ਪੰਕਤੀ ਦੇ ਵਿੱਚ ਉਹਨੇ ਆਖਿਆ, ਐ ਪਿਸਰ ਤੂੰ ਅਜਬ ਮੁਸਲਮਾਨੀ, ਜਿੰਦਾ ਜਾਨਮ ਬੇਆਬ ਨਾ ਰਿਸਾਨੀ। ਇਸ ਤਰੀਕੇ ਦੇ ਨਾਲ, ਐ ਪਿਸਰ ਮੇਰੇ ਆ ਪੁੱਤਾ, ਤੂੰ ਬੜਾ ਹੈਰਾਨਗੀ ਵਾਲਾ ਅਜੀਬੋ ਗਰੀਬ ਮੁਸਲਮਾਨ ਹੈ, ਤੇਰਾ ਪੇ ਜੀਂਦਾ ਆ ਅਤੇ ਉਸ ਤਾਈਂ ਤੂੰ ਪਾਣੀ ਦੀ ਘੁੱਟ ਨਹੀਂ ਦਿੰਦਾ। ਸਾਧ ਸੰਗਤ ਦੀ, ਜਦੋਂ ਇਹ ਖੱਤ ਔਰੰਗਜ਼ੇਬ ਨੂੰ ਮਿਲਿਆ, ਔਰੰਗਜ਼ੇਬ ਨੇ ਆਖਿਆ ਕਿ ਜਿਹੜੀ ਕਲਮ ਦਵਾਤ ਦੇ ਨਾਲ ਤੂੰ ਲਿਕਲ ਕੇ ਮੈਨੂੰ ਖੱਤ ਪਾਇਆ, ਇਹਨੂੰ ਹੀ ਤੂੰ ਰਗੜ ਕੇ ਇਹਦਾ ਪਾਣੀ ਬਣਾ ਕਰਕੇ ਅਤੇ ਸ਼ਾਹੀ ਨੂੰ ਪੀ ਜਾਂਦਾ। ਇਹੋ ਜਿਹਾ ਉਹ ਕਰੂਰ ਬਾਦਸ਼ਾਹ ਸੀ ਔਰੰਗਜ਼ੇਬ। ਅਤੇ ਸਾਧ ਸੰਗਤ ਜੀ, ਉਸ ਤਾਈਂ ਹੁਣ ਬੇਨਕਾਬ ਕਰਨਾ ਹੈ ਉਹਦੀ ਜੋ ਇਹ ਔਕਾਦ ਹੈ, ਔਰ ਮਾਲਿਕ ਨੇ ਸ਼ੁਰੂਆਤ ਕਰਨੀ ਹੈ ਕਸਮਾਂ ਤੋਂ। ਸੋ ਆਰੰਭ ਕਰੋ ਜੀ। ਦਾਸਤਾਨ, ਦਾਸਤਾਨ ਨਾਮ ਹੈ ਕਹਾਣੀ ਦਾ। ਕਈ ਪਾਠਾਂ ਦੇ ਵਿੱਚ ਇੱਥੇ ਹਕਾਇਤ ਪਹਿਲੀ ਆਦਿਕ ਉਹ ਛਾਪੇ ਵਾਲਿਆਂ ਨੇ ਕੀਤਾ, ਇੱਥੇ ਦਾਸਤਾਨ ਹੀ ਸ਼ੁੱਧ ਹੈ ਕਿ ਸੱਚੇ ਪਾਤਸ਼ਾਹ ਹੁਣ ਦੱਸਣ ਲੱਗੇ ਆ ਆਪਣੀ ਕਹਾਣੀ। ਜਿਵੇਂ ਇੱਕ ਵਾਰੀ ਆਪਣੇ ਪਹਿਲੇ ਜਨਮ ਦੀ ਕਥਾ ਬਚਿੱਤਰ ਨਾਟਕ ਦੇ ਵਿੱਚ, ਅਬ ਮੈਂ ਆਪਣੀ ਕਥਾ ਬਖਾਨੋ ਤਪ ਸਾਧਿਤ ਜਹਿ ਬਿਧ ਮੋਹਿਆਨੋ, ਹੁਣ ਮੇਰਾ ਮਾਲਿਕ ਇਸ ਜਨਮ ਦੀ ਜੋ ਵਾਕਿਆ ਔਰੰਗਜ਼ੇਬ ਦੇ ਨਾਲ ਹੋਈ ਉਸ ਦਾਸਤਾਨ ਨੂੰ ਸਾਂਝੀ ਕਰਨ ਲੱਗਾ ਹੈ। ਇਸ ਤਰੀਕੇ ਦੇ ਨਾਲ ਮੈਨੂੰ ਇਹ ਔਰੰਗਜ਼ੇਬ ਨੇਸਤ ਨਹੀਂ ਆਉਂਗਾ, ਅਤਬਾਰ ਹੈ ਤੇਰੀਆਂ ਕਸਮਾਂ ਦੇ ਉੱਪਰ। ਸਾਧ ਸੰਗਤ ਜੀ, ਮੈਨੂੰ ਕਦੇ ਵੀ ਨਹੀਂ ਤੇਰੀਆਂ ਕਸਮਾਂ ਉੱਪਰ ਸੋ ਕੋਈ ਵਿਸ਼ਵਾਸ ਹੈ। ਇਹ ਪੰਕਤੀ ਸਾਨੂੰ ਇਹ ਦਰਸਾਉਂਦੀ ਆ ਕਿ ਇਹ ਸਾਰੀ ਘਟਨਾ ਤੋਂ ਬਾਅਦ, ਆਨੰਦਗੜ੍ਹ ਕਿਲ੍ਹਾ ਛੱਡਣ ਤੋਂ ਬਾਅਦ, ਪਰਿਵਾਰ ਵਿਛੋੜੇ ਤੋਂ ਬਾਅਦ, ਔਰੰਗਜ਼ੇਬ ਨੇ ਫਿਰ ਇੱਕ ਵਾਰੀ ਚਿੱਠੀ ਪਾਈ ਸੀ ਜੋ ਮਾਛੀਵਾੜੇ ਆ ਕਰਕੇ ਮਿਲੀ ਸੀ, ਜਿਸ ਦੇ ਵਿੱਚ ਇਹਨੇ ਮਿਲਣ ਦਾ ਕਿਹਾ ਸੀ ਕਿ ਆਪਾਂ ਮਿਲ ਲਈਏ, ਤੁਸੀਂ ਮੈਨੂੰ ਮਿਲਣ ਵਾਸਤੇ ਆਓ ਅਤੇ ਮੈਂ ਤੁਹਾਡੇ ਉੱਪਰ ਕੋਈ ਹਮਲਾ ਨਹੀਂ ਕਰੂੰਗਾ, ਇਹੋ ਜਿਹੀ ਕੋਈ ਗੱਲ ਨਹੀਂ ਹੋਵੇਗੀ। ਅਤੇ ਸਾਧ ਸੰਗਤ ਜੀ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਜਵਾਬ ਦਿੰਦੇ ਹਨ, ਮਰਾ ਐਤਬਾਰੇ ਬਰੀ ਨੇ ਕਸਮ ਨੇਸਤ, ਮੈਨੂੰ ਇਹੋ ਜਿਹੀ ਕਸਮ ਉੱਪਰ ਕੋਈ ਵਿਸ਼ਵਾਸ ਨਹੀਂ ਹੈ ਕਿ ਇੱਜ਼ਤ ਗਵਾਹ ਅਸਤ ਯਜ਼ਦਾਂ ਯਕੇਸ, ਕਿ ਇੱਜ਼ਤ ਗਵਾਹ ਉਹ ਅਕਾਲ ਪੁਰਖ ਵਾਹਿਗੁਰੂ ਉਹ ਸਾਡਾ ਗਵਾਹ ਹੈ। ਔਰ ਇਸ ਤਰੀਕੇ ਦੇ ਨਾਲ ਦੁਨੀਆਂ ਦੇ ਵਿੱਚ ਅਸਤ ਯਜ਼ਦਾ ਯਕੇਸਤ, ਯਕੇਸਤ ਨਾਮ ਇੱਕੋ, ਸਾਹਿਬ ਮੇਰਾ ਇੱਕੋ ਹੈ, ਇੱਕੋ ਹੈ ਭਾਈ, ਇੱਕੋ ਹੈ। ਦੁਨੀਆਂ ਦੇ ਵਿੱਚ ਯਜ਼ਦਾ ਵੀ ਨਾਮ ਵਾਹਿਗੁਰੂ ਦਾ, ਅੱਲਾ ਦਾ, ਅਕਾਲ ਪੁਰਖ ਵਾਹਿਗੁਰੂ ਦਾ ਹੈ। ਇੱਕ ਉਹ ਗਵਾਹ ਹੈ ਜਿਹੜਾ ਸੱਚ ਅਤੇ ਝੂਠ ਦਾ ਫੈਸਲਾ ਕਰੇਗਾ, ਮੈਨੂੰ ਤੇਰੀਆਂ ਕਸਮਾਂ ਉੱਪਰ ਕੋਈ ਇਤਬਾਰ ਨਹੀਂ। ਵੇਖੋ, ਜਦੋਂ ਪਿਤਾ ਆਪਣੇ ਅੰਤਲੇ ਸਮੇਂ 'ਤੇ ਹੋਵੇ, ਸਾਧ ਸੰਗਤ ਜੀ, ਦੁਨਿਆਵੀ ਪਿਤਾ, ਕੋਈ ਬਜ਼ੁਰਗ ਆਪਣੇ ਬੱਚਿਆਂ ਨੂੰ ਸਲਾਹ ਦਿੰਦਾ। ਸਾਡੇ ਧਰਮ ਦੇ ਪਿਤਾ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਹਜ਼ੂਰ ਸਾਹਿਬ ਜਾ ਕਰਕੇ ਸਾਨੂੰ 52 ਹੁਕਮ ਦਿੱਤੇ। ਔਰ ਸਾਧ ਸੰਗਤ ਜੀ, ਦੁਨਿਆਵੀ ਪੱਧਰ 'ਤੇ ਪਿਤਾ ਉਹ ਦਿੰਦਾ ਕਿ ਜੋ ਉਸਦੇ ਜ਼ਿੰਦਗੀ ਦਾ ਤਜਰਬਾ ਹੋਵੇ। ਤੁਸੀਂ ਉਹਨਾਂ 52 ਹੁਕਮਾਂ ਦੇ ਵਿੱਚੋਂ 26ਵਾਂ ਹੁਕਮ ਪੜ੍ਹੋ। 26ਵਾਂ ਹੁਕਮ ਇਹ ਹੈ ਕਿ ਜਿਹੜਾ ਤੁਹਾਡੇ ਤਾਈਂ ਸੁਗੰਧ ਦੇ ਕਰਕੇ, ਭਾਵ ਸਹੁੰ ਕਰਕੇ ਤੁਹਾਡਾ ਵਿਸ਼ਵਾਸ ਲੈਣ ਦੀ ਕੋਸ਼ਿਸ਼ ਕਰੇ, ਇਹ ਮੇਰੇ ਸਿੱਖੋ। 26ਵਾਂ ਬਚਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਹਜ਼ੂਰ ਸਾਹਿਬ ਵਿੱਚ, ਉਹਨਾਂ ਤਾਈਂ ਤੁਸੀਂ ਕਦੇ ਵਿਸ਼ਵਾਸ ਨਹੀਂ ਕਰਨਾ। ਇਸੇ ਤਰੀਕੇ ਦੇ ਨਾਲ ਰਹਿਤਨਾਮਿਆਂ ਦੇ ਵਿੱਚ ਵੀ ਆਇਆ ਕਿ ਜਿਹੜਾ ਸਹੁੰ ਖਾਂਦਾ ਉਸ ਤਾਈਂ ਮੇਰੀ ਖੁਸ਼ੀ ਨਹੀਂ। ਸ਼੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਇਹਨਾਂ ਦੀ ਵਿਆਖਿਆ ਕਰਦੇ ਸੀ ਰਹਿਤਨਾਮਿਆਂ ਦੀ। ਉਹ ਕਹਿੰਦੇ ਸੀ ਕਿ ਜਿਹੜਾ ਸਿੱਖ ਬੇਸ਼ੱਕ ਸੱਚੀ ਸਹੁੰ ਹੀ ਖਾਵੇ ਗੁਰੂ ਦੀ,
ਉਹਨੂੰ ਇੱਕ ਵਾਰ ਨਰਕਾਂ ਦਾ ਮੂੰਹ ਜ਼ਰੂਰ ਦੇਖਣਾ ਪਵੇਗਾ। ਕਿਉਂ ਕਰਕੇ ਮਰਦਾਂ ਦੀ ਜ਼ੁਬਾਨ ਹੁੰਦੀ ਆ ਸਾਧ ਸੰਗਤ ਜੀ, ਬਚਨ ਹੁੰਦੇ ਆ, ਅਤੇ ਇਹ ਜਿਹੜੇ ਦੁਸ਼ਟ ਲੋਕ ਹਨ ਇਹ ਕਸਮਾਂ ਦੇ ਕਰਕੇ ਸਾਨੂੰ ਵਿਸ਼ਵਾਸ ਦਿਲਾਉਣ ਦੀ ਕੋਸ਼ਿਸ਼ ਕਰਦੇ ਹਨ। ਸੋ ਇਸ ਤਰੀਕੇ ਦੇ ਨਾਲ ਬਚਨ ਕਰੇ ਤਾਂ ਖਿਸਕ ਜਾਏ, ਬੋਲੇ ਸਭ ਕੱਚਾ, ਉਸ ਬੰਦੇ ਦਾ ਬੋਲਿਆ ਹੋਇਆ ਹਰ ਬਚਨ ਕੱਚਾ ਜਾਣਨਾ ਜਿਹੜਾ ਜ਼ੁਬਾਨ ਤੋਂ ਥਿਰਕ ਜਾਵੇ। ਸਿੱਖ ਨੇ ਕਸਮ ਨਹੀਂ ਖਾਣੀ, ਸਿੱਖ ਉਹ ਹੈ ਸੂਰ ਬੀਰ, ਬਚਨ ਕੇ ਬਲੀ ਕੌਲਾ ਬਪਰੀ ਸੰਤੀ ਛਲੀ। ਸਿੱਖ ਦੇ ਬਚਨਾਂ ਦੇ ਵਿੱਚ ਇਹੋ ਜਿਹਾ ਬਲ ਹੋਵੇ ਅਤੇ ਬਚਨ ਕਰਕੇ ਕਦੇ ਖਿਸੇ ਨਾ। ਮੇਰੇ ਮਾਲੇ ਕਹਿੰਦੇ ਕਿ ਇੱਜ਼ਤ ਗਵਾਹ ਅਸਤ ਯਜ਼ਦਾ ਯਕੇਸ, ਜਦੋਂ ਸਹੁੰ ਖਾਈਦੀ ਆ ਅਤੇ ਕਿਸੇ ਦੀ ਗਵਾਹੀ ਲਈਦੀ ਆ। ਸਾਧ ਸੰਗਤ ਜੀ, ਜਿਹੜੀਆਂ ਸੌਹਾਂ ਔਰੰਗਜ਼ੇਬ ਨੇ ਖਾਧੀਆਂ ਸੀ ਜਾਂ ਪਹਾੜੀ ਰਾਜੇ ਲੈ ਕਰਕੇ ਆਏ ਸਨ, ਇਸਲਾਮ ਦੇ ਵਿੱਚ ਜਿਹੜੀ ਸੌਂ ਅੱਲਾਹ ਤੋਂ ਇਲਾਵਾ ਕਿਸੇ ਦੀ ਖਾਧੀ ਜਾਵੇ ਉਹ ਸੌਂ ਝੂਠੀ ਆ। ਮੈਂ ਬਹੁਤ ਵਾਰ ਵੇਖਿਆ ਕਿ ਮੁਸਲਮਾਨ ਵੀਰ ਮਾਂ ਕਸਮ, ਭਰਾ ਕਸਮ, ਪੇ ਕਸਮ ਕਹਿ ਕਰਕੇ, ਉਹ ਕਿਉਂ ਕਰਕੇ ਜਾਣਦੇ ਆ ਔਰ ਕੁਰਾਨ ਦੇ ਮਸਲਿਆਂ ਦੇ ਵਿੱਚ ਲਿਖਿਆ ਆ ਤੁਸੀਂ ਬੇਸ਼ੱਕ ਜਿਹੜੀ ਮਰਜ਼ੀ ਸੌਂ ਖਾ ਲਓ, ਇੱਕ ਅੱਲਾਹ ਦੀ ਨਾ ਖਾਇਓ, ਉਹ ਸੌਂ ਝੂਠੀ ਹੁੰਦੀ, ਉਹ ਮੰਨਣੀ ਨਹੀਂ ਪੈਂਦੀ। ਔਰ ਸਾਧ ਸੰਗਤ ਜੀ, ਇਸ ਤਰੀਕੇ ਦੇ ਨਾਲ ਸੱਚੇ ਪਾਤਸ਼ਾਹ ਜੀ ਕਹਿੰਦੇ ਆ ਯਜ਼ਦਾ ਯਕੇਸਤ, ਜਿਵੇਂ ਇੱਕ ਲੋਕ ਵੀ ਹੈ ਨਾ ਯਜ਼ੀਦੀ, ਜਿਨ੍ਹਾਂ ਤਾਈਂ ਆਈਸਿਸ ਤਸ਼ੱਦਦ ਕਰ ਰਿਹਾ, ਉਹਨਾਂ ਦੀਆਂ ਜਨਾਨੀਆਂ ਨੂੰ ਚੱਕ ਕਰਕੇ ਅਤੇ ਬੇਸਵਾ ਬਣਾ ਰਿਹਾ, ਉਹ ਯਜ਼ੀਦੀ ਲੋਕ ਹਨ। ਅਤੇ ਯਜ਼ੀਦੀ ਭਾਵ ਜਿਹੜੇ ਉਹ ਰੱਬ ਨੂੰ ਮੰਨਣ ਵਾਲੇ ਹਨ, ਇਹ ਉਹਨਾਂ ਨੇ ਆਪਣਾ ਨਾਮ ਰੱਖਿਆ ਹੈ। ਨਾ ਕਤਰਾ ਹੈ ਮਰਾ ਐਤਬਾਰੇ ਬਰੋਸਤ, ਮੇਰਾ ਇੱਕ ਕਤਰੇ ਜਿੰਨਾ, ਇੱਕ ਕਿਣਕੇ ਜਿੰਨਾ, ਇੱਕ ਰਾਈ ਦੇ ਦਾਣੇ ਜਿੰਨਾ ਵੀ ਤੇਰੇ ਉੱਪਰ ਕਿਸੇ ਤਰੀਕੇ ਦੇ ਨਾਲ ਬਰੋਸਤ ਭਾਵ ਉੱਪਰ ਕਿਸੇ ਤਰੀਕੇ ਨਾਲ ਐਤਬਾਰ ਨਹੀਂ ਹੈ। ਕਿ ਬਖਸ਼ੀ ਵ ਦੀਵਾ ਹਮ ਹੈ ਕਿਸ ਬਗੋਸ, ਰਾਜੇ ਸੀਹੀ ਮੁਕੱਦਮ ਕੁੱਤੇ ਜਾਏ ਜਗਾਇਣ ਬੈਠੇ ਸੁੱਤੇ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਕਿ ਹੇ ਬਾਬਰ ਬਾਦਸ਼ਾਹ, ਤੂੰ ਜੇ ਜ਼ੁਲਮ 'ਤੇ ਉਤਰਿਆ ਆ ਅਤੇ ਤੇਰੇ ਜਿਹੜੇ ਦੀਵਾਨ ਜੀ, ਤੇਰੇ ਮੁਨਸ਼ੀ ਜਿੰਨੇ ਵੀ ਸਾਰੇ ਹਨ, ਉਹ ਵੀ ਕੁੱਤਿਆਂ ਦੇ ਵਾਂਗ ਹਨ ਔਰ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਹਨ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵੀ ਪਾਜ ਇਸ ਦਾ ਨੰਗਾ ਕਰੀ ਜਾ ਰਹੇ ਹੈ ਕਿ ਬਖਸ਼ੀ ਵਾ ਦੀਵਾ, ਤੇਰੇ ਜਿਹੜੇ ਬਖਸ਼ੀ, ਤੇਰੇ ਮੁਨੀਮ ਔਰ ਤੇਰੇ ਦੀਵਾਨ ਜੀ ਜਿੰਨੇ ਵੀ ਹਨ, ਹਮੇ ਕਿਜਬ ਗੋਸਤ, ਉਹ ਸਾਰੇ ਕਿਜਬ ਗੋਸਤ, ਉਹ ਝੂਠੀਆਂ ਗੱਲਾਂ ਕਰਦੇ ਆ, ਝੂਠ ਬੋਲ ਬੋਲ ਕੇ ਅਤੇ ਵੱਡੀਆਂ ਲੈ ਕਰਕੇ ਅਤੇ ਤੇਰੀ ਖੁਸ਼ਾਮਦ ਕਰਕੇ ਅਤੇ ਪਹਾੜੀਆਂ ਤੋਂ ਰਿਸ਼ਵਤ ਲੈ ਕਰਕੇ ਮੇਰੀ ਨਿੰਦਿਆ ਕਰੀ ਜਾ ਰਹੇ ਆ, ਅਤੇ ਤੂੰ ਉਹਨਾਂ ਦੀਆਂ ਗੱਲਾਂ ਮੰਨਦਾ ਪਰ ਮੈਨੂੰ ਕਦੇ ਵਾਸਤੇ ਵੀ ਨਾ ਤੇਰੇ ਉੱਪਰ ਨਾ ਤੇਰੇ ਦਿਵਾਨਸ਼ੀਆਂ ਮੁਨੀਮਾਂ ਉੱਪਰ ਕਿਸੇ ਉੱਪਰ ਭਰੋਸਾ ਹੈ। ਕਸੇ ਕੌਲ ਕੁਰਾਂ ਕੁਨਦ ਐਤਬਾਰ, ਇਸ ਤਰੀਕੇ ਦੇ ਨਾਲ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਕਸੇ ਕੌਲ ਕੁਰਾਂ ਕੁਨਦ ਐਤਬਾਰ, ਜੇ ਕੋਈ ਮਨੁੱਖ ਕੁਰਾਨ ਦੀ ਦਿੱਤੀ ਹੋਈ ਕਸਮ ਦਾ ਵਿਸ਼ਵਾਸ ਕਰ ਲਵੇ। ਹੁਮਾ ਰੋਜ਼ ਆਖਰ ਸ਼ਬਦ ਮਰਦ ਖੁਆਰ, ਹੁਮਾ ਰੋਜ਼ ਆਖਰ, ਉਹ ਜਿਹੜਾ ਬੰਦਾ ਹੈ ਕਿਆਮਤ ਦੇ ਰੋਜ਼ ਭਾਵ ਅੰਤ ਦੇ ਵਿੱਚ ਜਾ ਕਰਕੇ ਉਹ ਬੰਦਾ ਖੁਆਰ ਹੋਵੇਗਾ। ਤੁਸੀਂ ਕੁਰਾਨ ਇਹ ਨਿੰਦਿਆ ਨਹੀਂ ਧਰਮ ਗ੍ਰੰਥ ਦੀ, ਸਾਡਾ ਧਰਮ ਕਿਸੇ ਦੇ ਧਰਮ ਦੀ ਨਿੰਦਿਆ ਕਰਨ ਦੀ ਇਜਾਜ਼ਤ ਨਹੀਂ ਦਿੰਦਾ। ਸਿੱਖ ਨਾ ਗੀਤਾ ਦੀ ਨਾ ਰਮਾਇਣ ਦੀ ਕਿਸੇ ਚੀਜ਼ ਦੀ ਨਿੰਦਿਆ ਨਹੀਂ ਕਰਦਾ, ਇਸ਼ਟ ਕਰਕੇ ਮੰਨਦੇ ਨਹੀਂ, ਪਰ ਉਹਨਾਂ ਦੇ ਵਿੱਚੋਂ ਗਿਆਨ ਲੈਣਾ ਕੋਈ ਮਾੜੀ ਗੱਲ ਨਹੀਂ। ਇਸ ਦੀ ਤਰਜਮਾਨੀ ਵਾਸਤੇ ਮੈਂ ਕੁਰਾਨ ਸ਼ਰੀਫ ਦੀਆਂ ਆਇਤਾਂ ਦੀ ਵਿਆਖਿਆ ਪੜ੍ਹੀ ਔਰ ਜਿਵੇਂ ਇਹ ਮੁਸਲਮਾਨ ਸਾਡੇ ਲੋਕਾਂ ਨੂੰ ਬਰਗਲਾ ਕਰਕੇ ਫਲਾਨੀ ਆਇਤ ਦਾ ਨੰਬਰ ਲੈ ਕਰਕੇ ਅਤੇ ਇੰਝ ਲਿਖਿਆ, ਤੁਸੀਂ ਕਿਸੇ ਵੀ ਆਪਣੇ ਮੁਸਲਮਾਨ ਵੀਰ ਦੋਸਤ ਨੂੰ ਪੁੱਛ ਲਿਓ ਕਿ ਸੁਰਾ ਨੰਬਰ 5 ਅਤੇ ਆਇਤ ਨੰਬਰ 79, ਸੁਰਾ ਨੰਬਰ 5 ਅਤੇ ਆਇਤ ਨੰਬਰ 79 ਸੌਹਾਂ ਲੈਣ ਬਾਬਤ ਅਤੇ ਕਸਮਾਂ ਬਾਬਤ ਉਸ ਦੇ ਵਿੱਚ ਲਿਖਿਆ ਹੈ ਕਿ ਜੇ ਕੋਈ ਅੱਲਾਹ ਦੀ ਕਸਮ ਖਾਵੇ ਅਤੇ ਉਹ ਕਸਮ ਉਸ ਤੋਂ ਨਿਭੇ ਨਾ ਅਤੇ 10 ਗਰੀਬਾਂ ਨੂੰ ਕਫਾਰਾ, ਉਹਨੂੰ ਕਹਿੰਦੇ ਆ ਕਫਾਰਾ ਦੇ ਕਰਕੇ ਅਤੇ ਆਪਣਾ ਪਾਪ ਮਾਫ਼ ਕਰ ਲਵੇ। ਇੱਕ ਪਾਸੇ ਗੁਰੂ ਕੇ ਸਿੱਖ ਉਹ ਹਨ ਕਿ ਸਿਰ ਚਲੇ ਜਾਵੇ ਅਤੇ ਕਦੇ ਆਪਣਾ ਬਚਨ, ਆਪਣਾ ਕੌਲ, ਆਪਣਾ ਇਕਰਾਰ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਸੀਸ ਗਿਆ ਪਰ ਸੀ ਨਾ ਉਚਰੀ ਔਰ ਸਿਰਰ ਨਾ ਦੀਆ, ਆਪਣਾ ਬਚਨ ਨਹੀਂ ਮੋੜਿਆ। ਅਤੇ ਗੁਰਮੁਖ ਪਿਆਰਿਓ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿੰਦੇ ਜੇ ਕੋਈ ਬੰਦਾ ਕੁਰਾਨ ਦੀ ਦਿੱਤੀ ਹੋਈ ਸਹੁੰ ਉੱਪਰ ਵਿਸ਼ਵਾਸ ਕਰੇ ਅਤੇ ਗੁਰਮੁਖ ਪਿਆਰਿਓ, ਅੰਤ ਤੱਕ ਖੁਆਰ ਹੋਣਾ ਪਵੇਗਾ। ਕਿਉਂ?
ਇਹਦਾ ਕਾਰਨ ਇਹ ਹੈ, ਕੁਰਾਨ ਆਪ ਹੀ ਕਹਿੰਦੀ ਆ ਕਿ ਸਹੁੰ ਖਾ ਲਓ ਅੱਲਾ ਦੀ, ਉਸ ਤੋਂ ਮਗਰੋਂ ਤੁਸੀਂ ਉਸ ਨੂੰ ਬੇਸ਼ੱਕ ਤੋੜ ਦੇਵੋ, 10 ਗਰੀਬਾਂ ਨੂੰ ਤੁਸੀਂ ਰੋਟੀ ਦੇ ਦੇਵੋ ਅਤੇ ਰੋਟੀ ਨਹੀਂ ਦੇ ਹੁੰਦੀ ਅਤੇ 3 ਦਿਨ ਦਾ ਰੋਜ਼ਾ ਰੱਖ ਲਵੋ ਅਤੇ ਉਹ ਤੁਹਾਡਾ ਪਾਪ ਉਪਦਰਵ ਮਾਫ਼ ਹੋਵੇਗਾ। ਸ਼ਾਇਦ ਇਸੇ ਕਰਕੇ ਆ ਕਿ ਯੂਨੀਵਰਸਿਟੀਆਂ ਆਦਿਕਾਂ ਦੇ ਵਿੱਚ ਅਤੇ ਗੁਰਮੁਖ ਪਿਆਰਿਓ ਇਹ ਝੂਠੀਆਂ ਸਹੁੰ ਅੱਲਾ ਆਦਿਕ ਦੀਆਂ ਖਾ ਕਰਕੇ ਅਤੇ ਸਾਡੀਆਂ ਬੱਚੀਆਂ ਆਦਿਕਾਂ ਨੂੰ ਆਪਣੇ ਧਰਮ ਦੇ ਵਿੱਚ ਪ੍ਰਵਿਰਤ ਕਰਨ ਦੇ ਇਹ ਗੰਦੀ ਸਾਜ਼ਿਸ਼ ਕਰਦੇ ਹਨ। ਧਰਮ ਗ੍ਰੰਥ ਦੀ ਨਿੰਦਿਆ ਨਹੀਂ, ਜਿਵੇਂ ਹੂ ਬਹੂ ਉਹ ਲਿਖਿਆ ਆ ਔਰ ਇਹਨਾਂ ਦੇ ਵਿਆਖਿਆਕਾਰ ਉਸ ਦੀ ਵਿਆਖਿਆ ਕਰਦੇ ਆ, ਉਂਝ ਮੈਂ ਆਪ ਜੀ ਦੇ ਸਾਹਮਣੇ ਰੱਖਿਆ। ਔਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤਮਾਮ ਇਲਮ ਤੋਂ ਉਹ ਜਾਣੂ ਹਨ, ਉਹ ਕਹਿੰਦੇ ਮੈਨੂੰ ਕਦੇ ਵੀ ਕੁਰਾਨ ਦੀ ਇਤਬਾਰ ਕਰਨ ਦੀ ਲੋੜ ਨਹੀਂ, ਅਤੇ ਜੇ ਕੋਈ ਕਰਦਾ ਉਹ ਅੰਤ ਤਾਂ ਖੁਆਰ ਹੀ ਹੋਵੇਗਾ। ਹੁਮਾਰਾ ਕਸੇ ਸਾਇਹ ਆਇਦ ਬਜ਼ੇਰ। ਤੁਸੀਂ ਧਿਆਨ ਨਾਲ ਵਾਚੋ, ਜਦੋਂ ਆਨੰਦਗੜ੍ਹ ਕਿਲ੍ਹਾ ਛੁਡਾਉਣਾ ਸੀ ਕਿਹੋ ਜਿਹੀਆਂ ਗੱਲਾਂ ਆਖੀਆਂ। ਕੁਰਾਨ ਲੈ ਆਉਂਦੇ ਸਨ, ਕਈ ਵਾਰੀ ਹਿੰਦੂ ਜਿਹੜੇ ਸਨ ਆਟੇ ਦੀ ਗਊ ਬਣਾ ਕਰਕੇ ਅਤੇ ਨਾਲ ਛੁਰੀ ਰੱਖਦੇ ਸਨ। ਉਹਦਾ ਭਾਵ ਕਿ ਮੈਂ ਬਹੁਤ ਵਾਰ ਸੁਣਿਆ, ਮੈਨੂੰ ਇਹ ਚੀਜ਼ ਦੀ ਸਮਝ ਨਹੀਂ ਆਉਂਦੀ ਸੀ ਕਿ ਆਟੇ ਦੀ ਗਊ ਅਤੇ ਛੁਰੀ ਦਾ ਮਤਲਬ ਕੀ ਆ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ 4 ਕਿਲਵਿਖ ਦੱਸਿਆ, ਬ੍ਰਹਮਣ ਕੈਲੀ ਘਾਤ ਕੰਜਕਾਂ ਅਣਚਾਰੀਕਾ ਧਾਨ ਫਿਟਕ ਫਿਟਕਾ ਕੋੜ ਵਧੀਆਂ ਸਦਾ ਸਦਾ ਅਭਿਮਾਨ ਸਲੋਕ ਵਾਰਾਂ ਅਤੇ ਵਧੀਕ। ਭਾਵ 4 ਵੱਡੇ ਪਾਪਾਂ ਦੇ ਵਿੱਚੋਂ ਇੱਕ ਬ੍ਰਾਹਮਣ ਦੀ ਹੱਤਿਆ ਅਤੇ ਦੂਜੀ ਗਊ ਦੀ, ਤੀਜੀ ਕੰਜਕਾਂ ਭਾਵ ਇੱਕ ਬੱਚੀ ਦੀ, ਅਤੇ ਇਸੇ ਤਰੀਕੇ ਦੇ ਨਾਲ ਅਣਚਾਰੀਕਾ ਧਾਨ ਭਾਵ ਕਿਸੇ ਗਲਤ ਬੰਦੇ ਤੋਂ ਰੋਟੀ ਖਾਣੀ, ਇਹ 4 ਕਿਲਵਿਖ ਸਨਾਤਨ ਧਰਮ ਦੇ ਸਨ। ਇਹਨਾਂ ਦੀ ਗੁਰਮਤ ਵੀ ਕੀਤੀ ਜਾ ਸਕਦੀ ਹੈ ਕਿ ਗੁਰਮਤ ਅਨੁਸਾਰ ਆਪਾਂ ਕਿਵੇਂ ਇਹਨਾਂ ਨੂੰ ਲੈਣਾ, ਪਰ ਇੱਧਰ ਨੂੰ ਨਾ ਜਾਈਏ। ਭਾਵ ਹਿੰਦੂ ਛੁਰੀ ਰੱਖ ਦਿੰਦੇ ਸੀ ਆਟੇ ਦੀ ਗਊ ਦੇ ਨਾਲ ਕਿ ਜੇ ਅਸੀਂ ਇਸ ਕਰਾਰ ਨੂੰ ਮਤਲਬ ਤੋੜਿਆ ਅਤੇ ਜਿੰਨਾ ਪਾਪ ਗਊ ਮਾਰਨ ਦਾ ਹੈ ਸਾਧ ਸੰਗਤ ਜੀ, ਉਨਾ ਪਾਪ ਸਾਨੂੰ ਲੱਗੇਗਾ, ਇਹ ਮੰਨਦੇ ਸਨ। ਵੇਖੋ ਸਾਧ ਸੰਗਤ ਜੀ, ਇਹੋ ਜਿਹੇ ਝੂਠ ਅਤੇ ਉਪਦਰਵ ਜਿਹੜਾ ਸੀ ਸੱਚੇ ਪਾਤਸ਼ਾਹ ਜੀ ਉਸ ਤੋਂ ਸਾਨੂੰ ਦੂਰ ਕਰ ਰਹੇ ਹਨ। ਫਿਰ ਪੜ੍ਹ ਦੋ। ਹੁਮਾਰਾ ਕਸੇ ਸਾਇਹ ਆਇਦ ਬਜ਼ੇਰ। ਇਸ ਤਰੀਕੇ ਨਾਲ ਸੱਚੇ ਪਾਤਸ਼ਾਹ ਹੁਣ ਇੱਕ ਦ੍ਰਿਸ਼ਟਾਂਤ ਦਿੰਦੇ ਆ, ਉਹ ਵੀ ਦੇ ਰਹੇ ਆ ਫਾਰਸੀ ਦਾ ਔਰ ਇਰਾਨ ਦੇ ਲਿਟਰੇਚਰ ਦਾ, ਜਿਸ ਤੋਂ ਔਰੰਗਜ਼ੇਬ ਦੀ ਪੜ੍ਹਾਈ ਸੀ। ਭਾਵ ਉਸਨੂੰ ਉਸ ਦੀ ਜ਼ੁਬਾਨ ਦੇ ਵਿੱਚ ਹੀ ਵਧੀਆ ਤੋਂ ਵਧੀਆ, ਪੜ੍ਹੇ ਤੋਂ ਪੜ੍ਹੇ ਇਲਮਦਾਰ ਜੋ ਦ੍ਰਿਸ਼ਟਾਂਤ ਔਰ ਅਲੰਕਾਰ ਹੈ ਉਹਨਾਂ ਦੀ ਵਰਤੋਂ ਕਰਕੇ ਅਤੇ ਉਸ ਨੂੰ ਸ਼ਰਮਿੰਦਾ ਕਰ ਰਹੇ ਹਨ। ਇੱਥੇ ਹੁਮਾਓਂ ਪੰਛੀ ਦਾ ਦ੍ਰਿਸ਼ਟਾਂਤ ਦਿੱਤਾ ਗਿਆ ਹੈ। ਇਰਾਨ ਦਾ ਫਰੀਦੁਨਦੀਨ ਨਾਮ ਦਾ ਲਿਖਾਰੀ ਹੋਇਆ, ਉਸਨੇ ਇੱਕ ਕਿਤਾਬ ਲਿਖੀ। ਉਸ ਕਿਤਾਬ ਦੀ ਹੁਣ ਇੰਗਲਿਸ਼ ਦੇ ਵਿੱਚ ਵੀ ਵਿਆਖਿਆ ਮਿਲਦੀ ਜੇ ਸਾਡੇ ਬੱਚਿਆਂ 'ਚੋਂ ਕਿਸੇ ਨੇ ਪੜ੍ਹਨੀ ਹੋਵੇ, ਦ ਕੋਂਗਰੀਗੇਸ਼ਨ ਆਫ ਬਰਡਸ। ਉਹਦੇ ਵਿੱਚ ਹੁਮਾਓਂ ਪੰਛੀ ਦੀ ਪਹਿਲੀ ਵਿਆਖਿਆ ਮਿਲਦੀ ਆ। ਉਹ ਮੰਨਦੇ ਸਨ ਕਿ ਹੁਮਾਓਂ ਪੰਛੀ ਇਹੋ ਜਿਹਾ ਅਸਮਾਨ ਦੇ ਵਿੱਚੋਂ ਉੱਡਦਾ ਅਤੇ ਉਹ ਕਦੇ ਦੁਨੀਆ ਦੇ ਉੱਪਰ ਭਾਵ ਧਰਤੀ ਉੱਪਰ ਜਾਂ ਬ੍ਰਿਕਸ਼ ਉੱਪਰ ਆਪਣਾ ਪੈਰ ਨਹੀਂ ਧਰਦਾ, ਹਮੇਸ਼ਾ ਉੱਡਦਾ ਰਹਿੰਦਾ ਅਤੇ ਜਿਸ ਦੇ ਉੱਪਰ ਉਹ ਆਪਣਾ ਸਾਇਆ ਉਹਦਾ ਪਰਛਾਵਾਂ ਪੈ ਜਾਵੇ ਅਤੇ ਉਹ ਬਾਦਸ਼ਾਹ ਬਣ ਜਾਂਦਾ। ਸਾਧ ਸੰਗਤ ਜੀ, ਗੁਰਪ੍ਰਤਾਪ ਦਾ ਇਤਿਹਾਸ ਤੁਸੀਂ ਪੜ੍ਹੋ। ਮਾਲਿਕ ਇਕੱਲਾ ਦ੍ਰਿਸ਼ਟਾਂਤ ਨਹੀਂ ਦਿੰਦੇ, ਮਾਲਿਕ ਦਾ ਹੁਮਾਓਂ ਪੰਛੀ ਨਾਲ ਵਾਕਫੀਤ ਹੋਈ ਆ। ਆਨੰਦਪੁਰ ਸਾਹਿਬ ਜੀ ਦੀ ਘਟਨਾ ਆ। ਸਿੱਖਾਂ ਨੇ ਪੁੱਛਿਆ, ਸੱਚੇ ਪਾਤਸ਼ਾਹ ਸਾਨੂੰ ਇਹ ਦੱਸੋ ਕਿ ਜੇ ਗੁਰਬਾਣੀ ਅਸੀਂ ਪੜ੍ਹਦੇ ਹਾਂ, ਸਾਨੂੰ ਕਈ ਵਾਰੀ ਇਸ ਦੀ ਸਮਝ ਨਹੀਂ ਆਉਂਦੀ ਕਿ ਬਾਣੀ ਇਕੱਲੀ ਪੜ੍ਹਨ ਦਾ ਫਾਇਦਾ ਹੈ, ਕੋਈ ਅਸਰ ਹੈ, ਮਾਲਿਕ ਨੂੰ ਪੁੱਛਦੇ ਹਨ। ਮਾਲਿਕ ਕਹਿੰਦੇ ਠਹਿਰ ਜੋ, ਇਸ ਦਾ ਜਵਾਬ ਦੇਵਾਂਗੇ। ਕੁਛ ਕੁ ਦਿਨਾਂ ਬਾਅਦ ਇੱਕ ਬਾਬਾ ਆਉਂਦਾ, ਇੱਕ ਸਾਧੂ, ਔਰ ਉਹ ਮਾਲਿਕ ਨੂੰ ਇੱਕ ਖੰਭ ਦਿੰਦਾ ਔਰ ਕਹਿੰਦਾ, ਸੱਚੇ ਪਾਤਸ਼ਾਹ ਤੁਸੀਂ ਯੋਧੇ ਹੋ, ਤੀਰ ਨਾਲ ਜੜ ਰਹੇ ਹੋ ਅਤੇ ਤੁਸੀਂ ਦੇਖਿਓ ਤੀਰ ਦੀ ਕਮਾਲ। ਸੱਚੇ ਪਾਤਸ਼ਾਹ ਜੀ ਨੇ ਕਾਰੀਗਰ ਨੂੰ ਬੁਲਾ ਕਰਕੇ ਉਹ ਜਿਹੜਾ ਖੰਭ ਸੀ ਤੀਰ ਨਾਲ ਜੜਾਇਆ ਅਤੇ ਆਪਣੇ ਸਿੱਖਾਂ ਨੂੰ ਕਿਹਾ, ਦੂਰ ਦੂਰ ਖੜ੍ਹੇ ਹੋ ਜਾਵੋ, ਮੈਂ ਅਸਮਾਨ ਵੱਲ ਤੀਰ ਚਲਾਉਣਾ ਅਤੇ ਜਾ ਕਰਕੇ ਪਕੜ ਲਿਓ। ਸਿੱਖ ਪੂਰੀ ਰਾਤ ਪੈਣ ਤੱਕ, ਸ਼ਾਮ ਪੈਣ ਤੱਕ ਉੱਥੇ ਖੜ੍ਹੇ ਰਹੇ ਅਤੇ ਪੁੱਛਦੇ ਰਹੇ ਗੁਰਮੁਖ ਪਿਆਰਿਓ, ਦੇਖਦੇ ਰਹੇ ਕਿ ਉਹ ਤੀਰ ਮਿਲ ਜਾਵੇ, ਤੀਰ ਮਿਲਿਆ ਨਹੀਂ। ਅਤੇ ਜਦੋਂ ਫਿਰ ਮਹਾਰਾਜ ਕੋਲ ਆਏ, ਮਹਾਰਾਜ ਨੇ ਉੱਥੇ ਸਾਰਾ ਦੱਸਿਆ ਕਿ ਇਹ ਨਾਰਦ ਮੁਨੀ ਸੀ ਜੋ ਸਾਧੂ ਦੇ ਰੂਪ ਦੇ ਵਿੱਚ ਸਾਡੇ ਦਰਸ਼ਨਾਂ ਵਾਸਤੇ ਆਇਆ ਸੀ ਔਰ ਸਾਡੇ ਤਾਂ ਹੀ ਇਸਨੇ ਹੁਮਾਓਂ ਪੰਛੀ ਦਾ ਖੰਭ ਦਿੱਤਾ ਔਰ ਹੁਮਾਓਂ ਪੰਛੀ ਦੇ ਖੰਭਾਂ ਦਾ ਸੁਭਾਅ ਹੈ, ਇਹਨਾਂ ਨੂੰ ਜਿੱਧਰ ਨੂੰ ਸੁੱਟ ਦਈਏ ਇਹ ਜਾ ਕਰਕੇ ਹੁਮਾਓਂ ਪੰਛੀ ਉੱਪਰ ਲੱਗ ਜਾਂਦੇ ਹਨ। ਭਾਵ ਦ੍ਰਿਸ਼ਟਾਂਤ ਦੇ ਰਹੇ ਹਨ ਇਰਾਨ ਦੇ ਲਿਟਰੇਚਰ ਦਾ, ਆਪ ਆਪਣੀ ਜ਼ਿੰਦਗੀ ਦੇ ਵਿੱਚ ਉਹਨਾਂ ਨੇ ਅਜ਼ਮਾਇਆ ਔਰ ਵੇਖਿਆ ਔਰ ਗੁਰੇ ਇਤਿਹਾਸ ਦੇ ਵਿੱਚ ਉਸਨੂੰ ਅੰਕਿਤ ਕੀਤਾ। ਔਰ ਪੰਕਤੀ ਫੇਰ ਪੜ੍ਹ ਦਵੋ। ਹੁਮਾਰਾ ਕਸੇ ਸਾਇਹ ਆਇਦ ਬਜ਼ੇਰ। ਜੇ ਕਿਸੇ ਦੇ ਉੱਪਰ ਹੁਮਾਓਂ ਪੰਛੀ ਦਾ ਪਰਛਾਵਾਂ ਪੈ ਜਾਵੇ, ਇਹਨਾਂ ਦੀ ਮਾਨਤਾ ਸੀ ਕਿ ਉਹ ਬਾਦਸ਼ਾਹ ਬਣ ਜਾਵੇਗਾ,
ਬਰੂ ਦਸਤ ਦਾਰਦ ਨਾ ਜਾਗੋ ਕਦਲੇ। ਜਾਗੋ ਨਾਮ ਹੈ ਕਾਮ ਦਾ, ਕਾਮ ਦੀ ਦਲੇਰੀ ਕੀ ਕੇ ਉਸ ਤਾਈਂ ਹੱਥ ਪਾ ਲਵੇ, ਜਿਹਦੇ ਉੱਪਰ ਹੁਮਾਊ ਪੰਛੀ ਦਾ ਹੱਥ ਹੋਵੇ। ਤੇ ਮਾਲਿਕ ਇੱਥੇ ਇਹ ਕਹਿਣ ਦੀ ਕੋਸ਼ਿਸ਼ ਕਰਦੇ ਕਿ ਤੂੰ ਬੜੀਆਂ ਕੁਝੀਆਂ ਨੀਤੀਆਂ ਦੇ ਨਾਲ ਸਾਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਜਿਸ ਉੱਪਰ ਅਕਾਲ ਪੁਰਖ ਵਾਹਿਗੁਰੂ ਦੀ ਸ਼ਕਤੀ ਔਰ ਸੱਤਾ ਰੂਪੀ ਹੁਮਾਊ ਪੰਛੀ ਆ, ਉਸ ਦਾ ਤੂੰ ਕੀ ਵਿਗਾੜ ਸਕਦਾ ਹੈ। ਕਸੇ ਪੁਸਤ ਅਪਤਦ ਪਸੇ ਸ਼ੇਰ ਨਰ। ਇਸ ਤਰੀਕੇ ਦੇ ਨਾਲ ਜਿਵੇਂ ਭਗਤ ਸਦਨੇ ਜੀ ਦਾ ਸ਼ਬਦ ਹੈ, ਸਿੰਘ ਸਰਨ ਕਤ ਜਾਈਐ ਜੋ ਗ੍ਰੰਭਕ ਜੋ ਜੰਬਕ ਗ੍ਰਾਸੈ, ਕਿ ਸ਼ੇਰ ਦੀ ਸ਼ਰਨ ਦੇ ਵਿੱਚ ਜਾਣ ਦਾ ਤਾਂ ਫਾਇਦਾ ਹੈ ਕਿ ਜੇਕਰ ਕਿ ਗਿੱਦੜ ਆਦਿਕ ਕੋਈ ਨੇੜੇ ਨਾ ਆਵੇ। ਇਹ ਸ਼ੇਰ ਦਾ ਮਤਲਬ ਉਹ ਦ੍ਰਿਸ਼ਟਾਂਤ ਭਗਤ ਸਦਨਾ ਜੀ ਦਿੰਦੇ ਹਨ, ਔਰ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇੱਥੇ ਦ੍ਰਿਸ਼ਟਾਂਤ ਦਿੰਦੇ ਹਨ ਕਿ ਜੇ ਕੋਈ ਬੰਦਾ ਸ਼ੇਰ ਦੀ ਪਿੱਠ ਦੇ ਉੱਪਰ ਭਾਵ ਸ਼ੇਰ ਦੇ ਉੱਪਰ ਪੈ ਜਾਵੇ, ਸ਼ੇਰ ਦੀ ਅਸਵਾਰੀ ਕਰੇ, ਜਾਂ ਭਾਵ ਸ਼ੇਰ ਸਰੂਪੀ ਅਕਾਲ ਪੁਰਖ ਵਾਹਿਗੁਰੂ ਦੀ ਸ਼ਰਨ ਦੇ ਵਿੱਚ ਆ ਜਾਵੇ। ਨਾ ਗੀਰਦ ਬੁਜ਼ੋ ਮੇਸ਼ ਆਹੂ ਗੁਜ਼ਰ। ਇਸ ਤਰੀਕੇ ਦੇ ਨਾਲ ਨਾ ਗੀਰਦ ਉਸ ਬੰਦੇ ਤਾਈਂ ਫੜ ਨਹੀਂ ਸਕਦੇ। ਬੁਜ਼ੋ ਨਾਮ ਹੈ ਸਾਣ ਦਾ, ਮੈਂਸ ਦਾ, ਮੱਝ ਦਾ, ਅਤੇ ਮੇਸ਼ ਨਾਮ ਇਸੇ ਤਰੀਕੇ ਦੇ ਨਾਲ, ਅਤੇ ਆਹੂ ਨਾਮ ਹੈ ਹਿਰਨ ਦਾ, ਅਤੇ ਮੇਸ਼ ਨਾਮ ਹੈ ਬੁਜ਼ੋ ਨਾਮ ਹੈ ਬੱਕਰੀ ਦਾ, ਬੱਕਰੇ ਦਾ, ਅਤੇ ਮੇਸ਼ ਨਾਮ ਹੈ ਜੋ ਸਾਣ ਦਾ, ਅਤੇ ਆਹੂ ਨਾਮ ਹੈ ਹਿਰਨ ਦਾ। ਸੱਚੇ ਪਾਤਸ਼ਾਹ ਜੀ ਕਹਿੰਦੇ ਆ ਫਿਰ ਉਸ ਤਾਈਂ ਜੰਗਲ ਦੇ ਇਹ ਜਿਹੜੇ ਬਾਕੀ ਜਾਨਵਰ ਹਨ, ਬੱਕਰੇ ਅਤੇ ਸਾਣ ਅਤੇ ਇਸੇ ਤਰੀਕੇ ਦੇ ਨਾਲ ਹਿਰਨ, ਉਹਨਾਂ ਦੀ ਕੀ ਮਜਾਲ। ਜਿਵੇਂ ਆਪਣੇ ਪੰਜਾਬੀ ਦਾ ਖਾਣ ਆ ਕਿ ਸ਼ੇਰ ਦੀ ਦਾੜੀ 'ਚ ਕੌਣ ਵਾਲ ਕੱਢ ਲਵੇਗਾ, ਅਤੇ ਪਰ ਇਸ ਦਾ ਅੰਤਰੀਵ ਭਾਵ ਜੋ ਸੰਪਰਦਾਵਾਂ ਦੇ ਵਿੱਚ ਪੜਾਇਆ ਜਾਂਦਾ ਉਹ ਇਹ ਹੈ। ਫਿਰ ਪੜ੍ਹ ਦਿਓ। ਨਾ ਗੀਰਦ ਬੁਜ਼ੋ ਮੇਸ਼ ਆਹੂ ਗੁਜ਼ਰ। ਅਤੇ ਜਿਹੜੇ ਬੱਕਰਿਆਂ ਵਾਂਗ ਤੇਰੇ ਜਿਹੜੇ ਅਹਿਲਕਾਰ, ਤੇਰੇ ਜਿਹੜੇ ਚਮਚੇ ਹਨ, ਤੇਰੀ ਮੈਂ ਹਮੇਸ਼ਾ ਕਰਦੇ ਰਹਿੰਦੇ, ਜਿਵੇਂ ਬੱਕਰੇ ਮੈਂ ਕਰਦੇ ਹਨ, ਅਤੇ ਇਸੇ ਤਰੀਕੇ ਦੇ ਨਾਲ ਖਾ ਖਾ ਕਰਕੇ ਗਰੀਬਾਂ ਦਾ ਖੂਨ ਪੀ ਪੀ ਕਰਕੇ ਅਤੇ ਵੱਢੀਆਂ ਲੈ ਕਰਕੇ, ਅਤੇ ਉਹ ਮੇਸ਼ ਸਾਣਾਂ ਵਾਂਗੂ ਮੋਟੇ ਹੋ ਗਏ ਹਨ, ਅਤੇ ਆਹੂ ਜਿਵੇਂ ਹਿਰਨ ਪਾਪ ਕਰ, ਹਿਰਨ ਜਿਵੇਂ ਬੜਾ ਤੇਜ਼ ਹੁੰਦਾ ਅਤੇ ਛਲਾਂਗਾ ਮਾਰਦਾ, ਇਵੇਂ ਪਾਪ ਕਰਨ ਵਾਸਤੇ ਜਿਹੜੇ ਉਹ ਛਲਾਂਗਾ ਮਾਰਦੇ ਆ, ਛਾਲਾਂ ਮਾਰਦੇ ਹਨ, ਇਹੋ ਜਿਹੇ ਆ ਉਹ ਸਾਰੇ ਗੁਜ਼ਰ ਜਾਣਗੇ, ਕੋਲ ਦੀ ਲੰਘ ਜਾਣ ਕਰਕੇ ਮੈਨੂੰ ਨਹੀਂ ਫਰਕ ਪਵੇਗਾ। ਕਸਮ ਮੁਸਹਫੇ ਖੁਫੀਆ ਹੈ ਗੁਰ ਈ ਖੁਰਮ। ਇਸ ਤਰੀਕੇ ਦੇ ਨਾਲ ਸਾਧ ਸੰਗਤ ਜੀ ਸੱਚੇ ਪਾਤਸ਼ਾਹ ਜੀ ਕਹਿੰਦੇ ਆ ਕਿ ਔਰੰਗਜ਼ੇਬ, ਜੇ ਮੈਂ ਕਸਮ ਖਾਂਦਾ ਮੁਸਹਫੇ, ਇਸ ਸ਼ਬਦ ਦਾ ਕਈਆਂ ਨੇ ਵਿਆਖਿਆ ਕੀਤੀ ਕੁਰਾਨ, ਪਰ ਕਿਸੇ ਵੀ ਗ੍ਰੰਥ ਦੇ ਵਿੱਚ ਬਾਣੀ ਦੀ ਸੰਗ੍ਰਹਿ ਹੋਵੇ ਇੱਕ ਤੋਂ ਬਹੁਤੇ ਲਿਖਾਰੀਆਂ ਦੀ, ਉਸ ਦਾ ਨਾਮ ਹੁੰਦਾ ਹੈ ਮੁਸਹਫੇ। ਅਤੇ ਸਾਡੇ ਵਾਸਤੇ ਜੇ ਹੁਣ ਤੁਸੀਂ ਗੁਰਬਾਣੀ ਦੀ ਦ੍ਰਿਸ਼ਟੀ ਤੋਂ ਸਮਝੋ ਮੁਸਹਫੇ ਕੀ ਆ, ਗੁਰੂ ਗ੍ਰੰਥ ਸਾਹਿਬ ਜੀ, ਕਿਉਂ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਭਗਤਾਂ ਦੀ ਬਾਣੀ ਵੀ, ਗੁਰੂਆਂ ਦੀ ਬਾਣੀ, ਇਹ ਸਾਰੀ ਦਾ ਸੰਗ੍ਰਹਿ ਹੈ। ਅਤੇ ਸੱਚੇ ਪਾਤਸ਼ਾਹ ਜੀ ਕਹਿੰਦੇ ਆ ਜੇ ਮੈਂ ਇਹੋ ਜਿਹੀ ਖੂਫੀਆ ਭਾਵ ਲੁੱਕ ਕਰਕੇ ਵੀ ਅਤੇ ਖੂਫੀਆ ਤਰੀਕੇ ਦੇ ਨਾਲ ਵੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਤਾਈਂ ਕੋਈ ਕਸਮ ਖਾਂਦਾ, ਕੋਈ ਬਚਨ ਕਰਦਾ, ਅਤੇ ਗੁਰਮੁਖ ਪਿਆਰਿਓ ਅੱਗੇ ਪੜ੍ਹ ਦੋ। ਨਾ ਫੌਜੇ ਅਜ਼ੀ ਜ਼ੇਰ ਸੁਮ ਅਫ ਕੁਨਮ। ਇਸ ਤਰੀਕੇ ਦੇ ਨਾਲ ਜੇ ਮੈਂ ਇਹ ਸੌ ਖਾਂਦਾ ਕਿ ਮੈਂ ਆਪਣੀਆਂ ਫੌਜਾਂ ਦੇ ਨਾਲ ਔਰੰਗਜ਼ੇਬ ਨਾਲ ਲੜਾਈ ਨਹੀਂ ਕਰਨੀ, ਤੇ ਫਿਰ ਕਦੇ ਵਾਸਤੇ ਜਿਹੜੀਆਂ ਮੇਰੀਆਂ ਫੌਜਾਂ ਸਨ ਉਹਨਾਂ ਨੂੰ ਮੈਂ ਔਰ ਜਿਹੜਾ ਅਨੰਦਪੁਰ ਸਾਹਿਬ ਜੋ ਪਹਾੜ ਸੀ ਉਸ ਤੋਂ ਮੈਂ ਥੱਲੇ ਨਾ ਕਰਦਾ, ਅਤੇ ਸੁਮ ਅਫ ਕੁਨਮ ਘੋੜਿਆਂ ਦੇ ਜਿਹੜੇ ਖੁਰ ਹਨ, ਪੈਰ ਹਨ, ਉਹਨਾਂ ਨੂੰ ਅੱਗੇ ਨਾ ਵਧਾਉਂਦਾ, ਇਹ ਮੈਨੂੰ ਕਦੇ ਕਰਨ ਵਾਸਤੇ ਮੈਨੂੰ ਲੋੜ ਨਾ ਪੈਂਦੀ, ਇਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿੰਦੇ ਹਨ। ਵੇਖੋ ਧੰਨ ਗੁਰੂ ਹਰਗੋਬਿੰਦ ਸਿੰਘ ਜੀ, ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਜਿਸ ਵੇਲੇ ਗੁਰਤਾ ਸੰਭਾਲੀ ਸੀ, ਅਕਾਲ ਤਖਤ ਸਾਹਿਬ ਜੀ ਜੋ ਅਕਾਲ ਬੁੰਗਾ ਉਸ ਦਾ ਨਾਮ ਸੀ, ਆਪਣੇ ਤਖਤ ਤੋਂ ਖਲੋ ਕਰਕੇ ਦੋਵੇਂ ਹੱਥ ਧੰਨ ਧੰਨ ਗੁਰੂ ਰਾਮਦਾਸ ਸਾਹਿਬ ਜੀ ਦੇ ਪਵਿੱਤਰ ਦਰਬਾਰ ਸ਼੍ਰੀ ਹਰਿਮੰਦਰ ਸਾਹਿਬ ਜੀ ਵੱਲ ਕਰਕੇ ਅਤੇ ਕੌਲ ਕੀਤਾ ਸੀ, ਵਾਅਦਾ ਕੀਤਾ ਸੀ ਸਾਧ ਸੰਗਤ ਜੀ ਕਿ ਮੈਨੂੰ ਬੇਸਵਾ ਗਾਮੀ ਚੋਰ ਯਾਰ ਜੁਆਰ ਠੱਗ ਦੁਨੀਆਂ ਦੇ ਤਮਾਮ ਪਾਪ ਲੱਗਣ ਜੇ ਮੈਂ ਚੰਦੂ ਦੇ ਨੱਕ ਵਿੱਚ ਨਕੇਲ ਨਾ ਪਾਈ। ਇਹ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ
ਆਪਣੇ ਸਿੱਖਾਂ ਦੇ ਵਿੱਚ ਕੌਲ ਇਕਰਾਰ ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਸਾਹਮਣੇ ਕੀਤਾ ਸੀ ਔਰ ਉਸ ਤੋਂ ਹਟੇ ਨਹੀਂ, ਉਸ ਤੋਂ ਇੱਕ ਕਦਮ ਵੀ ਪਿੱਛੇ ਨਹੀਂ ਕੀਤਾ। ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਕਹਿੰਦੇ ਹਨ ਕਿ ਮੈਂ ਉਸੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪੋਤਰਾ ਹਾਂ ਔਰ ਗੁਰਮੁਖ ਪਿਆਰਿਓ ਪੀਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ ਤਾਂ ਮੇਰੇ ਮਨ ਭਇਆ ਨਿਦਾਨਾ। ਜੇ ਮੈਂ ਕਦੇ ਲੁੱਕ ਕਰਕੇ ਵੀ ਇਹੋ ਜਿਹੀ ਸਹੁੰ ਖਾਂਦਾ ਤੇ ਕਦੇ ਵਾਸਤੇ ਮੈਂ ਆਪਣੀਆਂ ਫੌਜਾਂ ਅੱਗੇ ਕਰਨੀਆਂ ਨਹੀਂ ਸਨ। ਗੁਰਸਨਹਿ ਚਕਾਰੇ ਕੋ ਨਦ ਚਹਿਲ ਨਰ। ਔਰੰਗਜ਼ੇਬ ਕਿਹੜੀਆਂ ਤੇਰੀਆਂ ਬਹਾਦਰੀਆਂ ਤੇ ਕਿਹੜੀਆਂ ਮੱਲਾਂ ਤੂੰ ਮਾਰੀਆਂ ਤੇ ਕਿਹੜੀਆਂ ਤੇਰੀਆਂ ਜਿੱਤਾਂ। ਗੁਰਸਨਹਿ ਚਕਾਰੇ ਕੋ ਨਦ ਚਹਿਲ ਨਰ। 40 ਬੰਦੇ ਭੁੱਖੇ ਤਿਹਾਏ ਬੜਾ ਲੰਬਾ ਸਮਾਂ ਔਰ ਸਮਾਂ ਉਹ ਤੈਅ ਕਰਕੇ ਆਏ। ਆਨੰਦਗੜ੍ਹ ਕਿਲ੍ਹੇ ਤੋਂ ਜਿਸ ਵੇਲੇ ਛੱਡਿਆ ਉਸ ਵੇਲੇ ਤੱਕ ਤੋਂ ਹੀ ਜੰਗ ਆਰੰਭ ਹੋ ਗਿਆ ਸੀ ਸਾਧ ਸੰਗਤ ਜੀ। ਤੇ ਸੱਚੇ ਪਾਤਸ਼ਾਹ ਜੀ ਕਹਿੰਦੇ ਗੁਰਸਨੇ ਚੇਕਾਰੇ ਕੁਨਦ ਚੇਹਲ ਨਰ। ਕੀ ਕਰਦੇ 40 ਭੁੱਖੇ ਔਰ ਤਿਹਾਏ ਮੇਰੇ ਸਿੱਖ। ਕਿ 10 ਲੱਖ ਵਰ ਆਇਦ ਬਰੋ ਬੇਖਬਰ। ਜਿੱਥੇ 10 ਲੱਖ ਤੇਰੀਆਂ ਫੌਜਾਂ ਚੜ ਕਰਕੇ ਆਈਆਂ, ਆਈਆਂ ਵੀ ਬੇਖਬਰ ਚੋਰਾਂ ਤੇ ਵਾਂਗ। ਸਾਧ ਸੰਗਤ ਜੀ ਤੁਸੀਂ ਚੰਡੀ ਦੀ ਵਾਰ ਪੜ੍ਹੋ। ਚੰਡੀ ਦੀ ਵਾਰ ਦੇ ਵਿੱਚ ਸਤਯੁਗ ਦੇ ਜੰਗਾਂ ਦਾ ਜ਼ਿਕਰ ਹੈ ਕਿ ਕਿਵੇਂ ਰਣ ਦੇ ਵਿੱਚ ਧੌਂਸੇ ਨਗਾਰੇ ਜੰਗ ਮੁਸਾਫੇ ਵੱਜਦੇ ਸਨ ਔਰ ਗੁਰੂ ਕੀ ਸੰਗਤ ਇਹ ਜੰਗ ਕਰਨ ਦਾ ਕੋਈ ਤਰੀਕਾ ਹੈ। ਤੁਸੀਂ ਇਹਨਾਂ ਇੰਗਲੈਂਡ ਵਾਲਿਆਂ ਦਾ ਵੀ ਸੁਣੋ ਇਤਿਹਾਸ ਪੜ੍ਹ ਕੇ। ਜਦੋਂ ਇਹ ਫਰਾਂਸ ਆਦਿਕ ਦੇ ਨਾਲ ਇਹਨਾਂ ਦੀਆਂ ਲੜਾਈਆਂ ਹੋਈਆਂ ਨੈਪੋਲੀਅਨ ਵਗੈਰਾ ਦੇ ਨਾਲ, ਦੋਵੇਂ ਧਿਰ ਖਲੋ ਕਰਕੇ ਤੇ ਇਹਨਾਂ ਦੀ ਜਿਹੜੀ ਜੰਗ ਦੀ ਬੀਨ ਟਰੰਪਿਟ ਸੀ ਉਹ ਵੱਜਦੀ ਹੁੰਦੀ ਸੀ। ਤੂੰ ਪਾਪੀਆ ਦੁਸ਼ਟਾ ਕਾਇਰਾ ਔਰੰਗਿਆ। ਤੂੰ ਇਹੋ ਜਿਹਾ ਹੋਇਆ ਕਿ 40 ਬੰਦੇ ਉਹ ਵੀ ਭੁੱਖੇ, ਉਹਨਾਂ ਦੇ ਮੁਕਾਬਲੇ ਕਰਨ ਦੇ ਵਾਸਤੇ ਤੂੰ ਕਿ 10 ਲੱਖ ਬਰ ਆਇਦ ਬਰੋ ਬੇਖਬਰ ਤੂੰ ਲੈ ਕਰਕੇ ਵੀ ਆਇਆ ਤਾਂ ਲੈ ਕੇ ਆਇਆ ਬੇਖਬਰੀ ਦੇ ਨਾਲ ਅਚਾਨਕ। ਕਿ ਪੈਮਾ ਸ਼ਿਕਨ ਬੇਦ ਰੰਗ ਆਮ ਦੰਦ। ਇਸ ਤਰੀਕੇ ਦੇ ਨਾਲ ਜਿਹੜੇ ਤੇਰੇ ਬਚਨ ਤੂੰ ਹੁਣ ਕਹਿੰਦਾ ਕਿ ਤੂੰ ਸਹੁੰ ਖਾਧੀ ਸੀ ਕਿ ਮੈਂ ਨਹੀਂ ਕੀਤਾ, ਇਹਨਾਂ ਨੇ ਕੀਤਾ। ਮੈਂ ਤੈਨੂੰ ਦੱਸਦਾ ਜਿਹੜੇ ਤੇਰੇ ਅਹਿਲਕਾਰ ਪਹਾੜੀ ਰਾਜੇ ਔਰ ਤੇਰੀਆਂ ਫੌਜਾਂ ਸੀ ਜਿਨ੍ਹਾਂ ਨੇ ਤੇਰਾ ਪੈਮਾ ਸ਼ਿਕਨ, ਪੈਮਾ ਨਾਮ ਹੈ ਬਚਨ, ਸ਼ਿਕਨ ਨਾਮ ਹੈ ਤੋੜਨ ਦਾ, ਜਿਹੜੀ ਤੇਰੀ ਇਹ ਤੂੰ ਕਹਿੰਦਾ ਨਾ ਕਿ ਤੂੰ ਸਹੁੰ ਖਾਧੀ ਜਿਹਨਾਂ ਨੇ ਤੋੜਿਆ, ਉਹ ਬੇਦਰੰਗ ਆਮ ਦੰਦ ਬੜੀ ਕਾਲੀ ਦੇ ਨਾਲ ਆਏ। ਕਿਵੇਂ ਆਏ? ਮਿਆਂ ਤੇਗ ਤੀਰੋ ਤੂਫੰਗ ਆਮ ਦੰਦ। ਜਿਵੇਂ ਸਾਧ ਸੰਗਤ ਜੀ ਮਿਆਂ ਤੇਗ, ਜਿਵੇਂ ਮਿਆਨ ਦੇ ਵਿੱਚੋਂ ਤਲਵਾਰ ਖਿੱਚੀ ਦੀ ਆ, ਜਿਵੇਂ ਧਣਖ ਦੇ ਵਿੱਚੋਂ ਤੀਰ ਚਲਾਈ ਦਾ, ਜਿਵੇਂ ਤੇ ਇਸੇ ਪ੍ਰਕਾਰ ਤੋਪ ਦੇ ਵਿੱਚੋਂ ਗੋਲੇ ਵਰਦੇ ਆ, ਇੰਨੀ ਕਾਹਲੀ ਦੇ ਨਾਲ ਤੇਰੀਆਂ ਫੌਜਾਂ ਆਈਆਂ ਸੀ ਉਹ ਇਹੋ ਜਿਹੀਆਂ ਸਨ। ਅਥਵਾ ਸੱਚੇ ਪਾਤਸ਼ਾਹ ਜੀ ਕਹਿੰਦੇ ਇਵੇਂ ਦੁਸ਼ਮਣ ਦਲ ਟੁੱਟ ਕੇ ਪੈ ਗਿਆ, ਮਿਆਂ ਤੇਗ ਤੇਗਾਂ ਕੱਢ ਲਈਆਂ, ਤੀਰ ਚਲਾਉਣ ਲੱਗ ਪਏ ਔਰ ਗੋਲਾਬਾਰੀ ਹੋਈ। ਸੱਚੇ ਪਾਤਸ਼ਾਹ ਜੀ ਕਹਿੰਦੇ ਪੜ੍ਹ ਦਿਓ ਅਗਲਾ। ਬਲਾਚਾਰਗੀ ਦਰ ਹਲਾ ਮਿਆਂ ਆਮ ਦਮ। ਇਸ ਤਰੀਕੇ ਦੇ ਨਾਲ ਸੱਚੇ ਪਾਤਸ਼ਾਹ ਕਹਿੰਦੇ ਮੇਰਾ ਜੰਗ ਕਰਨ ਦਾ ਕੋਈ ਮਤਲਬ ਨਹੀਂ ਸੀ, ਪਰ ਬਲਾਚਾਰਗੀ ਇਸ ਤਰੀਕੇ ਦੇ ਨਾਲ ਮਜਬੂਰੀ ਦੀ ਹਾਲਤ ਦੇ ਵਿੱਚ ਤੇ ਮੈਨੂੰ ਮਿਆਂ ਆਮ ਦਮ ਮੈਨੂੰ ਆਉਣਾ ਪਿਆ ਜੰਗ ਦੇ ਵਿੱਚ, ਜੰਗ ਕਰਨੀ ਪਈ। ਬਤਦਬੀਰ ਤੀਰੋ ਤੂਫੰਗ ਆਮ ਦਮ। ਤੇ ਬਤਦਬੀਰ ਜੰਗ ਦੀ ਵਿਦਿਆ ਦੇ ਨਾਲ ਵਿਧੀ ਪੂਰਵਕ ਫਿਰ ਮੈਂ ਵੀ ਆਪਣੇ ਸਿੱਖਾਂ ਨੂੰ ਪੰਜਾਂ ਪੰਜਾਂ ਦੇ ਕਾਫਲਿਆਂ ਦੇ ਨਾਲ ਤੀਰੋ ਤੂਫੰਗ ਆਮ ਦਮ ਮੈਂ ਵੀ ਫਿਰ ਗੋਲਾਬਾਰੀ ਔਰ ਤੀਰ ਆਪਣੇ ਪਾਸਿਓਂ ਵੀ ਮੈਂ ਸ਼ੁਰੂ ਕੀਤੇ, ਆਰੰਭ ਕੀਤੇ। ਇਹ ਚਮਕੌਰ ਸਾਹਿਬ ਜੀ ਦੀ ਜੰਗ ਦਾ ਹਾਲ ਸੱਚੇ ਪਾਤਸ਼ਾਹ ਜੀ ਬਿਆਨ ਕਰ ਰਹੇ ਔਰ ਸੱਚਾਈਆਂ ਦੱਸਣਗੇ ਜਿਹੜੀ ਔਰੰਗਜ਼ੇਬ ਤਾਈਂ ਉਸਨੂੰ ਫਨੀਅਰ ਕਾਲੇ ਨਾਗਾਂ ਵਾਂਗ ਬਿੱਛੂਆਂ ਵਾਂਗ ਇਹ ਸੱਚ ਡੰਗਦਾ ਜਾਵੇਗਾ। ਇਸ ਬਾਣੀ ਦੀ ਇੱਕ ਇੱਕ ਲਗਾ ਮਾਤਰਾ ਉਹਦੇ ਵਾਸਤੇ ਇਹ ਫਨੀਅਰ ਕਾਲੇ ਨਾਗ ਬਿੱਛੂ ਹਨ ਜਿਹੜੇ ਉਸਨੂੰ ਦੱਸੀ ਜਾ ਰਹੇ ਹਨ। ਸਾਧ ਸੰਗਤ ਜੀ ਇੱਥੇ ਸਮਾਪਤੀ। ਅਗਲੇ ਹਫ਼ਤੇ ਜਿਹੜਾ ਉਹ ਮਾਲਿਕ ਦਾ ਬੜਾ ਮਸ਼ਹੂਰ ਆਮ ਗੁਰਦੁਆਰਿਆਂ ਦੀ ਦੀਵਾਰਾਂ ਦੇ ਵਿੱਚ ਫੋਟੋਆਂ ਦੇ ਵਿੱਚ ਵੀ ਕਿ ਜਦੋਂ ਕੋਈ ਰਸਤਾ ਨਾ ਲਿਆ ਉਹ 22ਵੀਂ ਜਿਹੜਾ ਬੈਂਤ ਹੈ 22ਵਾਂ ਬੈਂਤ ਜਿਹਦੇ ਵਿੱਚ ਫਿਰ ਮੈਂ ਜਾ ਕਰਕੇ ਕਿਰਪਾਨ ਕੱਢੀ ਉਹਦੀ ਵਿਆਖਿਆ ਸੱਚੇ ਪਾਤਸ਼ਾਹ ਜੀ ਵਿਸਥਾਰ ਦੇ ਨਾਲ ਕਰਾਉਣ। ਅਨੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਅਣਜਾਣ ਬੱਚੇ ਸਮਝ ਕਰਕੇ ਖਿਮਾ ਕਰਨੀਆਂ। ਗੁਰੂ ਕੀ ਸੰਗਤ ਸਮਾਂ ਥੋੜ੍ਹਾ ਕੁ ਵੱਧ ਹੈ, ਦੋਵੇਂ ਹੱਥ ਜੋੜ ਕਰਕੇ ਮਾਫ਼ੀ। ਮੈਂ ਫਿਰ ਆਪ ਜੀਆਂ ਤੋਂ ਅਸੀਸ ਮੰਗਦਾ ਕਿ ਸਿੱਖ ਜਿਹੜਾ ਹੈ ਅਲਪੱਗ ਹੈ, ਗੁਰੂ ਸਰਬੱਗ ਹੈ ਔਰ ਖਾਲਸੇ ਤਾਂ ਹੀ ਸਾਰੀਆਂ ਬਖਸ਼ਿਸ਼ਾਂ ਕੀਤੀਆਂ। ਤੁਸੀਂ ਮਾਲਕ ਤਾਂ ਹੀ ਬੇਨਤੀ ਕਰੋ ਕਿ ਗੁਰਪੁਰਬ ਤੋਂ ਪਹਿਲਾਂ ਇਸ ਬਾਣੀ ਦੀ ਕਥਾ ਸੰਪੂਰਨ ਔਰ ਸ਼ੁੱਧ ਕਰਵਾ ਲੈਣ। ਗਲਤੀਆਂ ਨਾ ਚਿਤਾਰਨੀਆਂ, ਪੰਗਤੀਆਂ ਪੜ੍ਹ ਕੇ ਸਮਾਪਤੀ ਜੀ। ਬਲਾਚਾਰਗੀ ਦਰ ਮੈਂ ਆਮ ਦਮ ਬਤਦਬੀ
ਤੀਰ ਤੀਰੋ ਤੂਫੰਗ ਆਮ ਦਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।